जस टीवी देख रहे हो तुसीं, मैं केपी सिंह तुहाडा स्वागत करदा। पंजाब दे विच डेरियां दा इतिहास बड़ा पुराना हैगा ते इह डेरियां ते राजनीति पहली बार नहीं हो रही, इस तों पहलां भी राजनीति होई है, पर हुण जिहड़ा डेरा सिरसा दा सारा कुछ सच सामने आउण तों बाद डेरियां दी सियासत 'च उम्मीद जागी सी कि कुछ फर्क पवेगा, पर इह फर्क किन्ना पिया हैगा इस ते चर्चा शुरू करांगे, इह सवाल शुरू पुछांगे। पर डेरियां दे नां ते वोट बैंक आ जिहड़ा उह मजबूत करन दी कोशिश क्यों कीती जा रही हैगी है, ते असीं इक्को सवाल पुछांगे, डेरियां ते डोरे क्यों? डेरे ते वोटां अज बहस इस लिए कर रहे हैं, जिहड़े पॉइंट्स असी टू द पॉइंट में चुकांगे, तुहानूं दस दईए पंजाब विच डेरियां तों वोटां मंगण ते सियासत पक चुकी है। श्रोमणी कमेटी दी दे साबका प्रधान बीबी जगीर कौर वल्लों डेरे ते बयान तों बाद इह घमसान मच गया है, घमसान तेज़ हो गया। सूबा कांग्रेस प्रधान जाखड़ ने जगीर कौर ते तंज कसिया ते नाल ही अकालियां नूं घेरन तों बाद बयानबाजियां होर तेज़ हो गईआं। अकालियां दी डेरे नाल गंढ तोप है, पंजाब दे लोकां नाल साजिश हो रही है, इस नूं जाखड़ कह रहे हैं। जगीर कौर दे बयान नूं तोड़ो मरोड़ो ना, असीं अकाल तख्त ते पाबंद हाँ, सुखबीर सिंह बादल ने कहा। सुखबीर सिंह बादल हार रहा, वह किसी का भी पैर फाड़ सकता, कैप्टन अमरिंदर सिंह कह रहे हैं। इस तो अगे सियासत तुरदी है, केंद्रीय मंत्री नितिन गडकरी ने डेरा ब्यास मुखी नाल मुलाकात का ट्वीट कर दिता, मोदी जी की अगवाई में भाजपा की जित लई आशीर्वाद लिया। नितिन गडकरी कह रहे हैं डेरिया करके अकाली दल नुकसान होया, ये दिल्ली कमेटी के साबका प्रधान मनजीत सिंह जी के कह रहे हैं। पहला बयानबाजी सुन लीए, हो की रही? डेरा सरसे दे नाल थोड़ी सपोर्ट लैण दा या थोड़ी कोई सांठ गांठ दा कोई है इरादा तां बीबी होरां ने कहा भी मैं तां जाके उहनां तों सपोर्ट मंगदी नहीं, पर जदों उहनां तों पुछया भी थोड़ी अकाली पार्टी दा की स्टैंड है, उहनां ने कहा जिथे ताईं अकाली पार्टी दा ते डेरा सरसे वाले दे नाल सांठ दा आपस च समझौते दा सांठ गांठ दा सपोर्ट दा जिहड़ा मकसद है वो फैसला सुखबीर बादल करनगे। उन्होंने मैनूं ते पुछिया सी भी तुसीं पिछे समर्थन लिया सी, मैं कहा जी मैं नहीं जानती, ना मैनूं पता किहने समर्थन दिता, ना मैनूं पता किहने मंगिया, मैं तो जानती नहीं। जाखड़ दा तुहानूं पता क्यों, उन्हें तो कुड़बाचारियां ने, वह तो उत्थे सदा ही वोट उन्होंने पैंदी है, ये तो एवें लोगों की कह दिया गल्ला ने, जे वोटा सानू पईआं हुंदियां जे असीं समर्थन लिया हुंदा तो साढ़े MLA ना बनदे, तो जितते ने ये तो वोटा लेंदे है। पर चलो असीं इस गल्च मैं इस दुविधा च नहीं पैना चाहुंदी क्योंकि कोई कितों वोट कितों लैंदा मैं नहीं किसी नूं कहना। श्रोमणी अकाली दल पंथ दी नुमाइंदा जथेबंदी है, श्रोमणी अकाली दल श्री अकाल तख्त साहब दे हुक्म ते पाबंद है। ਉਹ ਸੁਖਬੀਰ ਬਾਦਲ ਨੂੰ ਜਿੱਥੇ ਮਰਜ਼ੀ ਜਾਏ, ਉਹ ਤਾਂ ਹੁਣ ਜਦ ਦੇਖੋ ਜਦੋਂ ਤੁਸੀਂ ਹਾਰ ਰਹੇ ਹੋ ਸਾਰਿਆਂ ਦੇ ਜਾ ਕੇ ਪੈਰ ਫੜੋਗੇ, ਤੁਸੀਂ ਹਾਰ ਰਿਹਾ ਉਹਨੂੰ ਪਤਾ ਸਾਰੀ ਦੁਨੀਆ ਨੂੰ ਪਤਾ ਤਾਂ ਹੀ ਭੱਜਿਆ ਫਿਰਦਾ, ਐਂਡ ਹੀ ਨੋਜ਼ ਹੀ ਇਜ਼ ਲੂਜ਼ਿੰਗ, ਅਕਾਲੀ ਦਲ ਇਜ਼ ਗੋਇੰਗ ਟੂ ਬੀ ਵਾਈਪਡ ਆਊਟ ਇਨ ਦਿਸ ਇਲੈਕਸ਼ਨ। ਦੇਖੋ ਆਜ਼ਾਦ ਹਿੰਦੁਸਤਾਨ ਹੈ, ਡੇਰੇ ਨੂੰ ਛੱਡੋ, ਜਿੰਨੇ ਵੀ ਹਿੰਦੁਸਤਾਨ ਦੇ ਵੋਟਰ ਨੇ ਸਾਰਿਆਂ ਨੂੰ ਦੇਖੋ ਪ੍ਰਧਾਨ ਮੰਤਰੀ ਨੇ ਕਿਹਾ 100% ਵੋਟ ਕਰੋ, ਉਹ ਫਿਰ ਬਾਕੀ ਬੰਦੇ ਨੂੰ ਆਪਾਂ ਕੱਢ ਦਾਂਗੇ, ਜਿਹਦੀ ਮਰਜ਼ੀ ਹੈ ਜੀ ਤੋਂ ਮਰਜ਼ੀ ਵੋਟ ਮੰਗੇ। ਕਾਂਗਰਸ ਪਾਰਟੀ ਆ ਐਲਾਨ ਕਰੇਗੀ ਸਾਨੂੰ ਵੋਟ ਪਾਓ, ਉਹ 'ਚ ਸਾਰੇ ਹੀ ਆ ਗਏ, ਮੈਨੂੰ ਨਹੀਂ ਪਤਾ ਹੈ, ਇਹ ਵੋਟਾਂ ਮੰਗਣੀਆਂ ਨੇ ਸੀ, ਵੋਟਾਂ ਮੰਗਣੀਆਂ ਨੇ ਪੰਜਾਬ ਨੇ, ਹਿੰਦੁਸਤਾਨ ਦੇ ਪ੍ਰਧਾਨ ਨੇ ਐਲਾਨ ਕਰਤਾ ਵੀ ਸਾਨੂੰ ਵੋਟ ਪਾਓ। ਦੇਖੋ ਵਿਸ਼ੇਸ਼ ਮੇਰੀ ਗੱਲ ਤਾਂ ਵਿਸ਼ੇਸ਼ ਨਾ ਡੇਰਿਆਂ 'ਚ ਪਾਰਟੀ ਖੜੀ ਹੈ ਨਾ ਕਿਸੇ ਉਹਦੇ ਨਾਲ, ਕਾਂਗਰਸ ਪਾਰਟੀ ਪੂਰੇ ਦੇਸ਼ ਦੀ ਸਪੋਰਟ ਚਾਹੁੰਦੀ। ਮੈਂ ਸਮਝਦਾ ਕਿ ਇਹ ਉਹਦੇ ਕਰਕੇ ਸਾਨੂੰ ਅੱਗੇ ਨੁਕਸਾਨ ਹੋਇਆ, ਔਰ ਡੇਰੇ ਤੋਂ ਜਿੰਨੀ ਦੂਰੀ ਬਣਾਈ ਜਾਏਗੀ ਉਨਾ ਠੀਕ ਰਹੂਗਾ। ਮੇਰਾ ਸਟੈਂਡ ਬਿਲਕੁਲ ਕਲੀਅਰ ਸੀ ਡੇਰੇ ਦੇ ਉੱਤੇ ਵੀ, ਬਹਿਬਲ ਕਲਾਂ ਦੇ ਉੱਤੇ ਵੀ, ਔਰ ਮੈਂ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਇਹ ਸੋਚ ਲੈਣਾ ਚਾਹੀਦਾ, ਉਹਦੇ ਨੁਕਸਾਨ ਅੱਗੇ ਭੁਗਤ ਰਹੇ ਹਾਂ, ਹੁਣ ਉਹਨਾਂ ਦੇ ਨੇੜੇ ਜਾਓਗੇ ਤਾਂ ਦੁਬਾਰਾ ਨੁਕਸਾਨ। ਇਸ ਤੋਂ ਇਲਾਵਾ ਕੇਂਦਰੀ ਮੰਤਰੀ ਨਿਤਿਨ ਗਡਕਰੀ ਜਿਹੜਾ ਟਵੀਟ ਕਰਦੇ ਆ, ਪਹਿਲਾਂ ਟਵੀਟ ਵੀ ਤੁਹਾਨੂੰ ਸਕਰੀਨ 'ਤੇ ਦਿਖਾ ਦਈਏ, ਡੇਰਾ ਬਿਆਸ ਦੇ ਮੁਖੀ ਤੋਂ ਗਡਕਰੀ ਦਾ ਆਸ਼ੀਰਵਾਦ ਵਾਲਾ ਟਵੀਟ ਤੁਸੀਂ ਦੇਖ ਸਕਦੇ ਹੋ, ਕੀ ਕੁਛ ਉਹਨਾਂ ਨੇ ਕਿਹਾ ਹੈਗਾ। ਅਤੇ ਇਸ ਸਭ ਦੇ ਨਾਲ ਵੱਡਾ ਸਵਾਲ ਇੱਕੋ ਹੀ ਪੁੱਛਾਂਗੇ ਅਸੀਂ ਇਸ ਡਿਬੇਟ ਦੇ ਵਿੱਚ, ਵੋਟਾਂ ਲਈ ਡੇਰਿਆਂ 'ਤੇ ਟੇਕ ਰੱਖਣ ਦੀ ਮਜਬੂਰੀ ਕੀ ਹੈਗੀ ਆ? ਬਹੁਤ ਸੌਖਾ ਸਵਾਲ ਹੈ, ਬੜਾ ਸਿੰਪਲ ਸਵਾਲ ਹੈ, ਅਤੇ ਇਸ ਸਵਾਲ 'ਤੇ ਅਸੀਂ ਚਰਚਾ ਕਰਨੀ ਹੈਗੀ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰਫ ਕਰਾ ਰਿਹਾ, ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਸਿੱਖ ਬੁੱਧੀਜੀਵੀ ਨੇ, ਢਿੱਲੋਂ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਹਿਸਟੋਰੀਅਨ ਨੇ ਅਤੇ ਡੇਰਾਵਾਦ ਬਾਰੇ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਆ।
हरजीत सिंह गरेवाल भारतीय जनता पार्टी बुला रहे, हरजीत सिंह गरेवाल तुहाडा बहुत स्वागत है। डॉक्टर गुरप्रीत संधू कांग्रेस से बुला रहे हैं, डॉक्टर संधू तुहाडा बहुत स्वागत है। नरदेव सिंह आकड़ी श्रोमणी अकाली दल बुला रहे हैं, आकड़ी साहब तुहाडा बहुत स्वागत है। कुलजिंदर सिंह ढींडसा आम आदमी पार्टी बुला रहे हैं, ढींडसा साहब तुहाडा बहुत स्वागत है। सब तो पहला सवाल तुहानू करना चाहूँगा हरजीत सिंह गरेवाल, हाँ जी, तुसी डेरियां दी सियासत तो अपने आप नूं दूर नहीं रख सकते? इस तरह डेरे भी सोसाइटी का पार्ट ने, पर ਤੁਹਾਨੂੰ ਇੱਕ ਚੀਜ਼ ਯਾਦ ਹੋਣੀ ਹੈ ਕਿ ਡੇਰਾ ਸਿਰਸਾ 'ਤੇ ਜਦੋਂ ਕਾਰਵਾਈ ਹੋਈ ਉਹ ਸਾਡੀ ਸਰਕਾਰ ਨਹੀਂ, ਭਾਜਪਾ ਦੀ ਹਰਿਆਣਾ 'ਚ ਸਰਕਾਰ ਸੀ ਉਸਨੇ ਕੀਤੀ ਔਰ ਸਖ਼ਤ ਕਾਰਵਾਈ ਕੀਤੀ। ਜੇ ਗੈਰ ਕਾਨੂੰਨੀ ਕੋਈ ਕੰਮ ਕਰੇ ਤਾਂ ਬਾਕੀ ਡੇਰਿਆਂ 'ਤੇ ਵੀ ਅਸੀਂ ਕਾਰਵਾਈ ਕੀਤੀ। ਹੈਂ ਗਰੇਵਾਲ ਸਾਹਿਬ ਨਹੀਂ ਯਾਦ ਹੈਗਾ, ਉਹਨਾਂ ਨੂੰ ਜੇਲ੍ਹ ਵੀ ਭੇਜਿਆ, ਸਭ ਕੁਝ ਕੀਤਾ, ਅਤੇ ਜਦੋਂ ਕੋਈ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਆਏਗੀ ਉਸੇ ਵੇਲੇ ਤੁਸੀਂ ਕਿਸੇ ਇਨਸਾਨ 'ਤੇ ਕਾਰਵਾਈ ਕਰ ਸਕਦੇ ਹੋ। ਜਿਹੜਾ ਤੁਸੀਂ ਹੁਣ ਸਵਾਲ ਕਰ ਰਹੇ ਹੋ, ਮੈਨੂੰ ਪਤਾ ਉਹ ਗਡਕਰੀ ਜੀ ਦੇ ਟਵੀਟ 'ਤੇ ਕਰ ਰਹੇ ਹੋ। ਡੇਰਾ ਮੁਖੀ ਜਿਹੜਾ ਡੇਰਾ ਬਿਆਸ ਆ ਉਹਦੇ 'ਚ ਬਹੁਤ ਲੋਕਾਂ ਨੂੰ, ਕਰੋੜਾਂ ਲੋਕਾਂ ਨੂੰ ਸ਼ਰਧਾ, ਔਰ ਉਹਦੇ 'ਚ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਅੱਜ ਤੱਕ ਕਦੇ ਵੀ ਨਹੀਂ ਹੋਈ ਜਿਹੜੀ ਸਮਾਜ ਵਿਰੋਧੀ ਅਨਸਰ ਹੋਣ ਉੱਥੇ, ਔਰ ਬਹੁਤ ਲੋਕਾਂ ਨੂੰ ਉਹਨਾਂ 'ਚ ਸ਼ਰਧਾ ਹੋਣ ਕਰਕੇ ਜੇ ਕੋਈ ਆਪਣਾ ਨਿੱਜੀ ਤੌਰ 'ਤੇ ਸਜਦਾ ਕਰਨ ਲਈ ਜਾਂਦਾ ਔਰ ਕੋਈ ਮੰਨਤ ਵੀ ਮੰਨ ਲੈਂਦਾ। ਨਿੱਜੀ ਤੌਰ 'ਤੇ ਨਹੀਂ ਸੀ, ਨਿੱਜੀ ਤੌਰ 'ਤੇ ਨਹੀਂ ਸੀ, ਉਹਨਾਂ ਨੇ ਕਲੀਅਰ ਇਹ ਲਿਖਿਆ ਹੈਗਾ ਕਿ ਮੋਦੀ ਜੀ ਦੀ ਅਗਵਾਈ ਵਿੱਚ ਭਾਜਪਾ ਦੀ ਜਿੱਤ ਲਈ ਅਸ਼ੀਰਵਾਦ ਲਿਆ, ਯਾਨੀ ਕਿ ਉੱਥੇ ਜਾ ਕੇ ਵੋਟਾਂ ਲਈ ਮੰਗ ਕੀਤੀ ਹੈ। ਕਿਸੇ ਗੁਰਦੁਆਰੇ ਮੰਦਰ ਮੈਂ ਵੀ ਜਾ ਸਕਦਾ ਪ੍ਰਾਰਥਨਾ ਕਰਨ ਮੋਦੀ ਜੀ ਲਈ? ਬਹੁਤ ਕਰੋੜਾਂ ਲੋਕ ਇਸ ਦੇਸ਼ ਦੇ ਪ੍ਰਾਰਥਨਾ ਕਰਦੇ ਆ ਕਿਉਂਕਿ ਇੱਕ ਅੱਛੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਮਜ਼ਬੂਤ ਪ੍ਰਾਰਥਨਾ ਕਰਦੇ। ਤੁਸੀਂ ਦੱਸ ਦਿਓ ਕਿ ਮੈਂ ਵੋਟਾਂ ਮੰਗਣ ਗਿਆ ਸੀ ਕਿ ਗੁਰਦੁਆਰਾ ਸਾਹਿਬ 'ਚ ਮੰਦਰ 'ਚ ਵੋਟਾਂ ਮੰਗਣ ਗਿਆ ਸੀ? ਨਹੀਂ ਨਹੀਂ, ਦੱਸਣ ਦੀ ਗੱਲ ਨਹੀਂ ਹੈ, ਕੋਈ ਦੱਸਦਾ ਕੋਈ ਨਹੀਂ ਦੱਸਦਾ ਉਹ ਉਹਦਾ ਆਪਣਾ ਕਿਰਦਾਰ। ਇਹ ਦੱਸਣਾ ਇਸ ਕਰਕੇ ਲਾਜ਼ਮੀ ਸੀਗਾ ਕਿ ਪਤਾ ਲੱਗ ਜਾਏ, ਮੈਸੇਜ ਚਲਾ ਜਾਵੇ ਸਾਰੇ ਕਿਤੇ। ਐਸਾ ਕੋਈ ਮੈਸੇਜ ਨਹੀਂ, ਮੈਸੇਜ ਤਾਂ ਉਹ ਡੇਰਿਆਂ ਨੇ ਆਪ ਦੇਣਾ ਹੁੰਦਾ ਆਪਣੇ ਸ਼ਰਧਾਲੂਆਂ ਨੂੰ, ਮੈਸੇਜ ਅਸੀਂ ਨਹੀਂ ਦਿੰਦੇ, ਨਾ ਸਾਡੇ ਮੈਸੇਜ ਨੂੰ ਕੋਈ। ਸਿਰਫ ਵੋਟਾਂ ਲਈ ਮੁਲਾਕਾਤ ਸੀ ਜਾਂ ਕੋਈ ਹੋਰ ਡੀਲ ਹੋ ਰਹੀ ਹੈ? ਨਹੀਂ ਨਹੀਂ, ਕੋਈ ਡੀਲ ਨਹੀਂ ਹੋ ਰਹੀ, ਅਸੀਂ ਕੋਈ ਇੱਦਾਂ ਦੀ ਡੀਲ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ। ਔਰ ਦੂਜੀ ਗੱਲ ਇਹ ਆ ਕਿ ਪੰਜਾਬ ਦੇ ਅੰਦਰ ਅੱਜ ਤੋਂ 15 ਸਾਲ ਪਹਿਲਾਂ ਸਿਰਫ 800 ਦੇ ਕਰੀਬ ਡੇਰੇ ਸੀ ਔਰ 270 ਜਾਤੀ ਉਪਜਾਤੀ ਦੇ ਸੰਗਠਨ ਸੀ, ਅੱਜ ਪੰਜਾਬ ਦੇ ਅੰਦਰ 9,000 ਦੇ ਕਰੀਬ ਡੇਰੇ ਆ, ਅਤੇ ਇਹ ਜਿਹੜੀ ਸੰਖਿਆ ਵੱਧ ਰਹੀ ਹੈ ਸਮਾਜ ਦੇ ਅੰਦਰ, ਸੁਸਾਇਟੀ ਦੇ ਅੰਦਰ, ਉਹ ਸੁਸਾਇਟੀ ਦਾ ਪਾਰਟ ਨੇ, ਔਰ ਕੋਈ ਵੀ ਉਹਨਾਂ ਡੇਰਿਆਂ ਦੇ ਸ਼ਰਧਾਲੂਆਂ ਦੀ ਵੋਟਾਂ ਤੋਂ ਬਿਨਾਂ ਇਹ ਸੋਚੇ ਕਿ ਆਪਣੇ ਆਪਣੇ ਇਲਾਕੇ ਨਹੀਂ, ਸ਼ਰਧਾਲੂਆਂ ਦੀ ਵੋਟਾਂ ਵੱਖਰੀ ਚੀਜ਼ ਹੈ, ਡੇਰਾ ਮੁਖੀ ਨਾਲ ਮੁਲਾਕਾਤ ਕਰਨੀ ਇੱਕ ਵੱਖਰੀ ਚੀਜ਼ ਹੈ। ਗਰੇਵਾਲ ਸਾਹਿਬ ਤੁਸੀਂ ਰਲ ਕੱਢ ਨਾ ਕਰੋ ਦੋਨੋਂ ਚੀਜ਼ਾਂ। ਡੇਰਾ ਮੁਖੀ ਕੋਲ ਤਾਂ ਸ਼ਰਧਾ ਨਾਲ ਬਹੁਤ ਸਾਰੇ ਲੀਡਰ ਸਾਰੀਆਂ ਪਾਰਟੀਆਂ ਦੇ ਜਾਂਦੇ ਆ, ਜੇ ਕੋਈ ਮੈਂ ਕਾਂਗਰਸ ਦੇ ਬਹੁਤ ਸਾਰੇ ਲੀਡਰ ਮੈਂ ਅੱਜ ਵੀ ਦੱਸ ਸਕਦਾ ਪਰ ਮੈਂ ਨਾਂ ਲੈਣ ਦੀ ਜ਼ਰੂਰਤ ਨਹੀਂ ਸਮਝਦਾ, ਡੇਰਾ ਬਿਆਸ ਦੇ ਅੰਦਰ ਜਾਂਦੇ ਆ, ਬੀਜੇਪੀ ਦੇ ਵੀ ਜਾਂਦੇ ਆ, ਗਡਕਰੀ 'ਚ ਤੋਂ ਬਿਨਾਂ ਵੀ ਬੜੇ ਲੀਡਰ ਜਾਂਦੇ ਆ ਜਿਨ੍ਹਾਂ ਨੂੰ ਮੈਂ ਵੀ ਜਾਣਦਾ, ਉਸ ਤੋਂ ਬਾਅਦ ਬਾਕੀ ਪਾਰਟੀਆਂ ਦੇ ਲੋਕ ਵੀ ਜਾਂਦੇ ਆ, ਅਤੇ ਉਹ ਅੱਛਾ ਕੰਮ ਕਰ ਰਹੇ। ਤੁਸੀਂ ਬੀਜੇਪੀ ਲਈ ਵੋਟਾਂ ਮੰਗੀਆਂ ਉੱਥੇ ਜਾ ਕੇ, ਅਕਾਲੀ ਭਾਜਪਾ ਗੱਠਜੋੜ ਲਈ ਵੋਟਾਂ ਮੰਗੀਆਂ ਜਾਂ ਸਾਰੇ ਐਨਡੀਏ ਲਈ ਵੋਟਾਂ ਮੰਗੀਆਂ? ਇਸ ਤਰ੍ਹਾਂ ਜੀ, ਜਾਂ ਸਿਰਫ ਇਸ ਟਵੀਟ ਤੋਂ ਸਮਝੀਏ ਕਿ ਬੀਜੇਪੀ ਲਈ ਮੰਗੀਆਂ? ਇਸ ਤਰ੍ਹਾਂ ਗੱਠਜੋੜ ਜਿਹੜਾ ਹੈਗਾ ਉਹ ਜੇ ਇੱਥੇ ਅਕਾਲੀ ਦਲ ਜਿੱਤੇਗਾ, ਜ਼ਿਆਦਾ ਸੀਟਾਂ ਮੈਕਸੀਮਮ ਉਹ ਲੜ ਰਿਹਾ, ਅਸੀਂ ਤਾਂ 3 ਲੜ ਰਹੇ ਹਾਂ, ਅਸੀਂ ਕੋਈ ਅਲੱਗ ਅਲੱਗ ਸੀਟਾਂ ਨਹੀਂ ਲੜ ਰਹੇ, ਅਸੀਂ 13 ਦੀਆਂ 13 ਸੀਟਾਂ ਲੜ ਰਹੀ ਹੈ ਇੱਥੇ, ਭਾਜਪਾ ਵੀ 13 ਦੀਆਂ 13, ਸ਼੍ਰੋਮਣੀ ਅਕਾਲੀ ਦਲ, ਅਤੇ ਉਹਦੇ ਨੈਚੁਰਲੀ ਇਹ ਆ ਕਿ ਵੀ ਸਾਰਿਆਂ ਲਈ ਹੋ ਗਈ ਸਪੋਰਟ, ਤਾਂ ਆਪਣੇ ਲੋਕਾਂ ਲਈ ਹੋ ਗਈ, ਉਹਦੇ 'ਚ ਕੀ ਹੋ ਗਿਆ? ਮੈਂ ਤਾਂ ਇਸ ਨੂੰ ਕੋਈ ਬੁਰਾ ਨਹੀਂ ਮੰਨਦਾ ਹੈਗਾ। ਜਿੱਥੇ ਅੱਜ ਡੇਰਾ ਸਰਸਾ 'ਚ ਜਾ ਕੇ ਜੇ ਵੋਟ ਮੰਗੀ ਜਾਵੇ ਉਹ ਗਲਤ ਆ, ਜਿਨ੍ਹਾਂ 'ਤੇ ਕ੍ਰਿਮੀਨਲ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਡੇਰਾ ਸਿਰਸਾ ਤੋਂ ਇਸ ਵਾਰ ਤੁਸੀਂ ਹਮਾਇਤ ਨਹੀਂ ਲਓਗੇ? ਨਹੀਂ, ਅਸੀਂ ਹਮਾਇਤ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਘਰਾਂ 'ਚ ਜਾਵਾਂਗੇ, ਜਿਹੜੇ ਸ਼ਰਧਾਲੂ ਨੇ ਹੁਣ ਲਾਉਂਗੇ ਕਿ ਨਹੀਂ ਲਾਉਂਗੇ ਤੁਸੀਂ ਜਵਾਬ? ਅਸੀਂ ਸ਼ਰਧਾਲੂਆਂ ਦੇ ਘਰਾਂ 'ਚ ਸਭ ਦੇ ਜਾਣਾ, ਸ਼ਰਧਾਲੂਆਂ ਦੇ ਘਰ ਜਾਣ ਦੀ ਮੈਂ ਗੱਲ ਨਹੀਂ ਕਰਦਾ, ਮੈਂ ਡੇਰਾ ਸਿਰਸਾ ਤੋਂ ਹਮਾਇਤ ਦੀ ਗੱਲ ਕਰਦਾ ਪਿਆ। ਸ਼ਰਧਾਲੂ ਜਿਹੜੇ ਪਿੰਡਾਂ 'ਚ ਰਹਿੰਦੇ ਆ, ਸ਼ਹਿਰਾਂ 'ਚ ਰਹਿੰਦੇ ਆ, ਉਹਨਾਂ ਦੇ ਘਰਾਂ ਜ਼ਰੂਰ ਜਾਵਾਂਗੇ। ਨਰੇਂਦਰ ਸਿੰਘ ਆਕੜੀ, ਤੁਹਾਡੇ ਤੇ ਵਾਰ ਵਾਰ ਇਹ ਇਲਜ਼ਾਮ ਲੱਗਦੇ ਆ, ਹੁਣ ਜਗੀਰ ਕੌਰ ਬਾਰੇ ਕਿਹਾ ਜਾ ਰਿਹਾ ਕਿ ਯੂ ਟਰਨ ਕਰ ਲਿਆ ਉਹਨਾਂ ਨੇ ਆਪਦੇ ਬਿਆਨ ਤੋਂ? ਨਹੀਂ, ਬੀਬੀ ਜਗੀਰ ਕੌਰ ਜੀ ਨੇ ਜਿਹੜਾ ਬਿਆਨ ਦਿੱਤਾ ਸੀ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਬਿਆਨ ਨੂੰ। ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਥੇਬੰਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ ਆਦੇਸ਼ ਹੈ ਹਰ ਸਿੱਖ ਨੂੰ, ਇਕੱਲੇ ਅਕਾਲੀ ਦਲ ਨੂੰ, ਅਕਾਲੀ ਦਲ ਕਿਉਂਕਿ ਫੋਲੋਅਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਹਰ ਸਿੱਖ ਨੂੰ ਇਹ ਹੈ ਕਿ ਡੇਰਾਬਾਦ ਦੇ ਉੱਤੇ, ਡੇਰਿਆਂ ਦੇ ਉੱਤੇ ਸਿੱਖਾਂ ਨੂੰ ਨਹੀਂ ਜਾਣਾ ਚਾਹੀਦਾ, ਵਿਸ਼ੇਸ਼ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ। ਉਹ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਪ੍ਰਧਾਨ ਸਾਹਿਬ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਕਿ ਕਿਸੇ ਡੇਰੇ ਤੇ ਵੀ ਨਹੀਂ ਜਾਣਾ ਚਾਹੀਦਾ। ਨਹੀਂ, ਦੇਖੋ ਜਿੱਥੇ ਸ਼੍ਰੀ ਗੁਰੂ ਕਿਸੇ ਡੇਰਾ ਮੁਖੀ ਨਾਲ ਵੀ ਨਹੀਂ ਦਿਖਣਾ ਚਾਹੀਦਾ। ਦੇਖੋ ਗੱਲ ਇਹ ਹੈ ਜੀ, ਹੁਣ
ਇਸ ਗੱਲ ਨੂੰ ਤੁਸੀਂ ਤੋੜ ਮਰੋੜ ਕੇ ਜਿਵੇਂ ਮਰਜ਼ੀ ਪੇਸ਼ ਕਰ ਲਓ। ਤੋੜ ਮਰੋੜ ਕੇ ਕਿਉਂ ਆਖਰੀ ਸਾਹਿਬ, ਮੈਂ ਸਿੰਪਲ ਸਵਾਲ ਕਰ ਰਿਹਾ, ਤੁਸੀਂ ਕਿਉਂ ਇਹ ਗੱਲਾਂ ਕਰਦੇ ਪਏ ਹੋ? ਮੈਂ ਉਸੇ ਦਾ ਜਵਾਬ ਕਿਉਂ ਇਹ ਗੱਲਾਂ ਕਰਦੇ? ਮੈਂ ਸਿੰਪਲ ਜੀ ਗੱਲ ਕੀਤੀ ਹੈ, ਮੈਨੂੰ ਪਹਿਲਾਂ ਜਵਾਬ ਦੇ ਲੈਣ ਦਿਓ। ਡੇਰਾ ਮੁਖੀ ਨਾਲ ਦੇਖਣਾ ਕੀ ਗੁਨਾਹ ਹੈ? ਮੈਨੂੰ ਜਵਾਬ ਦੇ ਲੈਣ ਦਿਓ। ਪੰਥ ਦੇ ਮੁਤਾਬਕ ਡੇਰਾ ਮੁਖੀ ਨਾਲ ਦੇਖਣਾ ਗੁਨਾਹ ਹੈ? ਦੇਖੋ, ਡੇਰਾ ਮੁਖੀ ਦੇ ਨਾਲ ਦੇਖਣਾ ਜਾਂ ਕਿਸੇ ਸੰਤ ਨਾਲ ਦੇਖਣਾ ਕੋਈ ਗੁਨਾਹ ਨਹੀਂ, ਬਸ਼ਰਤ ਹੈ ਕਿ ਉਸ ਨੇ ਤੁਸੀਂ ਆਪ ਹੀ ਕਿਹਾ ਸੀਗਾ ਸ਼੍ਰੋਮਣੀ ਅਕਾਲੀ ਦਲ ਨੂੰ ਸਪੈਸ਼ਲ ਤੌਰ ਤੇ ਕਿਹਾ ਹੋਇਆ? ਨਹੀਂ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜੋ ਉਹਦੀ ਮੈਂ ਗੱਲ ਕਰਦਾ ਕਿ ਸਾਡੇ ਤੇ ਪਾਬੰਦੀ ਹੈ ਕਿ ਕਿਸੇ ਡੇਰਾਬਾਦ ਜਿੱਥੇ ਗੁਰੂ ਗ੍ਰੰਥ ਸਾਹਿਬ ਸਵਾਇਮਾਨ ਨਹੀਂ ਗਏ ਉੱਥੇ ਅਕਾਲੀ ਦਲ ਦੇ ਕਿਸੇ ਆਗੂ ਨੇ ਨਹੀਂ ਜਾਣਾ। ਠੀਕ ਹੈ, ਮੈਂ ਕਾਂਗਰਸ ਕੋਲ ਬਿਲਕੁਲ ਖੀਰ ਚਾਹੂੰਗਾ। ਕੁਲਜਿੰਦਰ ਸਿੰਘ ਢੀਂਡਸਾ, ਆਮ ਆਦਮੀ ਪਾਰਟੀ ਦਾ ਡੇਰਾਬਾਦ ਨਾਲ ਕੀ ਤਾਲੁਕ ਰਹੇਗਾ ਵੋਟਾਂ 'ਚ? ਸੀ ਜਿਹੜੀ ਮੁੱਦੇ ਦੀ ਗੱਲ 'ਤੇ ਆਪਾਂ ਜੇ ਬਹਿਸ ਕਰੀਏ, ਮੇਰੇ ਹਿਸਾਬ 'ਚ ਜਿਹੜਾ ਡੇਰਾਬਾਦ ਦੀ ਪੋਲੀਟਿਕਸ ਹੈ ਇਹ ਇਲੈਕਸ਼ਨ ਟਾਈਮ 'ਤੇ ਆ ਕੇ ਕਿਉਂ ਛੱਡਦੀ ਹੈ? ਇਹ ਲੀਡਰਸ ਪਹਿਲਾਂ ਹੀ ਇਲੈਕਸ਼ਨ ਟਾਈਮ 'ਤੇ ਕਿਉਂ ਜਾਂਦੇ ਆ? ਇਹ ਬਾਅਦ 'ਚ ਕਿਉਂ ਨਹੀਂ ਜਾਂਦੇ ਉਹਨਾਂ ਕੋਲ? ਮੇਨ ਜਿਹੜੀ ਇਹਨਾਂ ਦੀ ਗੱਲ, ਗਰੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਸਿਰਸਾ ਡੇਰੇ 'ਚ ਨਹੀਂ ਗਏ ਨਾ ਜਾਂਦੇ। ਮੈਂ ਦੱਸ ਦੇਣਾ ਚਾਹੁੰਦਾ, BJP ਦੇ ਚੀਫ 2014 'ਚ ਸਿਰਸੇ ਡੇਰੇ ਵੋਟਾਂ ਮੰਗਣ ਗਏ ਸੀ, ਸੁਸ਼ਮਾ ਸਵਰਾਜ ਗਈ ਸੀ, ਸੁਖਬੀਰ ਸਿੰਘ ਬਾਦਲ ਗਏ ਸੀ, ਇਹਨਾਂ ਦੇ ਇਹ ਸਾਰੇ ਉੱਥੇ ਮੱਥਾ ਟੇਕਦੇ ਸੀਗੇ ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਸੀ। ਅੱਜ ਉਹ ਐਕਸਪੋਜ਼ ਹੋ ਗਏ, ਅੱਜ ਉਹਨਾਂ ਨੂੰ ਸਜ਼ਾ ਹੋ ਗਈ। BJP ਗਈ ਸੀ, ਹੋਰ ਕੋਈ ਨਹੀਂ ਗਿਆ? ਅਕਾਲੀ BJP, ਕਾਂਗਰਸ ਵਾਲੇ ਵੀ ਜਾਂਦੇ ਆ, ਕਾਂਗਰਸ ਵਾਲੇ ਹੀ ਜਾਂਦੇ। ਕਾਂਗਰਸ ਵਾਲਾ ਕੋਈ ਗਿਆ ਸੀ? ਆਮ ਆਦਮੀ ਪਾਰਟੀ ਦਾ ਨਹੀਂ, ਅਸੀਂ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਕਿਸੇ ਵੀ ਡੇਰੇ 'ਚ ਨਹੀਂ ਗਏ, ਪਰ ਅਸੀਂ ਵੋਟ ਲੈਣ ਵਾਸਤੇ ਅਸੀਂ ਕਦੇ ਕਿਤੇ ਅਪੀਲ ਨਹੀਂ ਕੀਤੀ ਡੇਰਾਬਾਦ 'ਚ, ਨਾ ਹੀ ਇਹ ਕਿਹਾ ਕਿ ਸਾਨੂੰ ਕੋਈ ਸਪੋਰਟ ਕਰੇ, ਨਾ ਹੀ ਓਪਨਲੀ ਅਸੀਂ ਕਿਸੇ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਸਪੋਰਟ ਕਰੋ ਇਸ ਗੱਲ। ਮੈਂ ਇਹ ਕਹਿ ਰਿਹਾ, ਠੀਕ ਹੈ ਡੇਰਾਬਾਦ ਪੋਲੀਟਿਕਸ ਹੋਣੀ ਨਹੀਂ ਚਾਹੀਦੀ, ਪਰ ਕੀ ਇਹ ਰੀਅਲ ਇਸ਼ੂ ਹੈ ਪੰਜਾਬ ਦਾ ਜਾਂ ਦੇਸ਼ ਦਾ? ਇਸ਼ੂਜ਼ ਕੀ ਨੇ? 2014 ਸਰਕਾਰ ਕਿਸ ਮੁੱਦੇ 'ਤੇ ਬਣੀ ਸੀ? ਮੋਦੀ ਜੀ ਨੇ ਵਾਅਦੇ ਕੀ ਕੀਤੇ ਸੀ? ਮੈਂ ਕਹਿੰਦਾ ਉਹ ਮੈਨੀਫੈਸਟੋ ਲੈ ਕੇ ਬੈਠੋ, ਉਹ 'ਤੇ ਚਰਚਾ ਕਰੋ, ਉਹ ਅਸਲੀ ਡਿਬੇਟ ਕੀ ਵਾਅਦਾ ਪੂਰਾ ਕੀਤਾ ਕੀ ਪੂਰਾ ਨਹੀਂ ਹੋਇਆ। 15 ਲੱਖ ਗਰੇਵਾਲ ਸਾਹਿਬ, ਡੇਰਾਬਾਦ ਦੀ ਸਿਆਸਤ ਤੋਂ ਉੱਪਰ ਉੱਠ ਕੇ ਅੱਗੇ ਦਾ ਸਵਾਲ ਇਹ ਕਿ ਇਹ ਨਹੀਂ, ਫਿਰ ਆਮ ਆਦਮੀ ਪਾਰਟੀ ਨੂੰ ਬਿਆਨ ਕਿਉਂ ਦੇਣੇ ਪੈਂਦੇ ਕਿ ਅਸੀਂ ਡੇਰੇ ਸਪੋਰਟ ਨਹੀਂ ਲਵਾਂਗੇ? ਕਿਉਂ ਬਿਆਨ ਦੇਣੇ ਪੈਂਦੇ? ਸਰ ਕੇਜਰੀਵਾਲ ਸਾਹਿਬ ਨਿਰੰਕਾਰ ਹੀ ਨਹੀਂ ਖੁਦ ਕਿਉਂ ਬਿਆਨ ਦੇਣੇ ਪੈਂਦੇ? ਫਿਰ ਡੇਰੇ ਦੀ ਸਪੋਰਟ ਕਿਸੇ, ਤੁਸੀਂ ਦਿੱਲੀ ਨਹੀਂ ਗਏ? ਮੈਂ ਬਿਲਕੁਲ ਨਕਾਰਦਾ ਨਹੀਂ ਕਿ ਅਸੀਂ ਡੇਰੇ 'ਚ ਕਦੇ ਗਏ ਨਹੀਂ। ਮੈਂ ਕਹਿ ਰਿਹਾ ਡੇਰੇ ਦੇ ਵਿੱਚ ਅਸੀਂ ਵੋਟਾਂ ਵਾਸਤੇ ਆ ਕੇ ਇਹੋ ਜਿਹਾ ਭਾਸ਼ਣ ਦੇਣ ਲੱਗ ਪਏ ਜਿਵੇਂ ਬਾਕੀਆਂ ਨੂੰ ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈਗਾ। ਇਹ ਹਮੇਸ਼ਾ ਵੋਟਾਂ ਦੇ ਜਾਂਦੇ ਆ, ਮੁੱਦਿਆਂ ਦੀ ਸਰਕਾਰ ਨਹੀਂ ਚਾਹੀਦੀ, ਪਰ ਇੱਥੇ ਅਕੜੀ ਸਾਹਿਬ ਕਹਿ ਰਿਹਾ ਕਿ ਅਸੀਂ ਪੰਥ ਵੱਲੋਂ ਜੋ ਹੁਕਮਨਾਮਾ ਸਾਨੂੰ ਮਿਲਦਾ ਕਿ ਅਸੀਂ ਹਾਂ ਡੇਰਾਬਾਦ ਦੇ ਵਿੱਚ ਨਹੀਂ ਵੜਨਾ, ਪਰ ਇਹ ਸਭ ਤੋਂ ਜ਼ਿਆਦਾ ਜੇ ਪੋਲੀਟੀਸਾਈਜੇਸ਼ਨ ਡੇਰੇ ਦਾ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਅਕਾਲੀ ਦਲ ਚਲੋ ਮੈਂ ਆ ਰਿਹਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਡੇਰਿਆਂ ਵਾਲੀ ਸਿਆਸਤ ਨੇ ਵਹੀਰਾ ਕਿਉਂ ਕੱਤੀ ਆ? ਡੇਰਿਆਂ 'ਤੇ ਡੋਰੇ ਕਿਉਂ ਹੈਗੇ ਆ? ਸਵਾਲ ਇਹ ਹੈਗਾ ਡੇਰਾਬਾਦ ਪਨਪ ਕਿਉਂ ਰਿਹਾ ਹੈਗਾ? ਡੇਰਾਬਾਦ ਜੇ ਪਨਪ ਰਿਹਾ ਹੈਗਾ ਉਸਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੈ। ਇਸ ਸਵਾਲ ਦੇ ਜਵਾਬ ਵਿੱਚ ਵੀ ਸਾਨੂੰ ਅੱਗੇ ਜਾਣਾ ਪਵੇਗਾ, ਪਰ ਸਵਾਲ ਇੱਥੇ ਆ ਕੇ ਨਹੀਂ ਰੁਕਦਾ ਹੈਗਾ। ਸਵਾਲ ਇੱਥੇ ਆ ਕੇ ਜ਼ਰੂਰ ਪੁੱਛਿਆ ਜਾਵੇਗਾ ਕਿ ਡੇਰੇ ਆ ਜਿਹੜੇ ਉਹ ਡੇਰਿਆਂ 'ਤੇ ਜੇ ਤੁਸੀਂ ਜਾਂਦੇ ਹੋ ਉੱਥੇ ਮੱਥਾ ਟੇਕਦੇ ਹੋ ਜਾਂ ਡੇਰਿਆਂ 'ਤੇ ਤੁਸੀਂ ਉੱਥੇ ਆਸ਼ੀਰਵਾਦ ਲੈਣ ਜਾਂਦੇ ਹੋ ਤਾਂ ਇਹ ਦੱਸਣਾ ਕਿਉਂ ਪੈ ਰਿਹਾ ਹੈਗਾ? ਜੇ ਦੱਸਣਾ ਪੈ ਰਿਹਾ ਹੈਗਾ ਇਸ ਕਰਕੇ Mission 2019 ਅੱਗੇ ਤੁਹਾਨੂੰ ਦੇਖਦਾ ਪਿਆ ਹੈਗਾ। ਮੇਰੇ ਤੋਂ ਵਾਪਸ ਆ ਰਹੇ, ਕੁਝ ਹੋਰ ਸਵਾਲ ਹੋਣਗੇ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਵੋਟਾਂ ਲਈ ਡੇਰਿਆਂ 'ਤੇ ਟੇਕ ਰੱਖਣ ਦੀ ਮਜਬੂਰੀ ਕੀ ਹੈਗੀ? ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ, ਪੈਨਲ ਸਾਡਾ ਮੌਜੂਦ ਹੈਗਾ। ਡਾਕਟਰ ਗੁਰਪ੍ਰੀਤ ਸੰਧੂ ਜੀ, ਕਾਂਗਰਸ ਹੁਣ ਡੇਰਾਬਾਦ ਤੋਂ ਪਾਸੇ ਹਟਣਾ ਚਾਹ ਰਹੀ ਹੈ ਕਿ ਜਿਸ ਤਰੀਕੇ ਨਾਲ ਡੇਰਿਆਂ 'ਤੇ ਸਵਾਲ ਉੱਠੇ ਆ ਉਸ ਤੋਂ ਬਾਅਦ ਕਾਂਗਰਸ ਨੇ ਸੋਚ ਲਿਆ ਕਿ ਹੁਣ ਡੇਰਾਬਾਦ ਤੋਂ ਪਾਸੇ ਰਿਹਾ ਜਾਵੇ ਤਾਂ ਹੀ ਚੰਗਾ? ਦੇਖੋ, ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਗੱਲ ਇਹ ਹੈ ਵੀ ਜਿਹੜੇ ਇਹ ਡੇਰੇ ਆ ਨਾ, ਇਹ ਅੱਗੇ ਇੱਕ ਤੁਹਾਨੂੰ ਸ਼ੁਰੂ 'ਚ ਯਾਦ ਹੋਊਗਾ ਇੱਕ ਵੀਡੀਓ ਚੱਲੇ ਸੀਗੇ ਜਿਹੜੇ 'ਚ ਆਪਾਂ ਕੈਸਟ ਪਾਉਂਦੇ ਹੁੰਦੇ ਸੀਗੇ, ਅਤੇ ਉਹਦਾ ਇੱਕ ਹੈੱਡ ਹੁੰਦਾ ਸੀਗਾ, ਉਹ ਹੈੱਡ ਟੋਕੀਓ 'ਚ ਬਣਦਾ ਸੀ, ਅਤੇ ਉਹ ਟੋਕੀਓ ਵਾਲਾ ਹੈੱਡ ਜਦੋਂ ਜ਼ਿਆਦਾ ਮਹਿੰਗਾ ਹੋ ਗਿਆ ਤਾਂ ਕੋਰੀਆ ਨੇ ਪਾਉਣੇ ਸ਼ੁਰੂ ਕਰਤੇ, ਅਤੇ ਕੋਰੀਆ ਵਾਲਾ ਹੈੱਡ ਕੰਮ ਉਹੀ ਕਰਦਾ ਸੀ ਪਰ ਸਸਤਾ ਸੀ। ਇਹ ਡੇਰੇ ਜਿਹੜੇ ਹੈ ਉਹ ਸਾਡੀਆਂ ਕਿਤਾਬਾਂ ਜਿਹੜੀਆਂ ਸਾਡੇ ਗ੍ਰੰਥ ਨੇ ਆਸਥਾ ਵਾਲੇ ਉਹਨਾਂ ਨੂੰ ਹੀ ਵਰਤਦੇ ਆ, ਠੀਕ ਹੈ, ਉਹ ਵਰਤ ਕੇ ਲੋਕਾਂ ਨੂੰ ਇਹੋ ਜਿਹੀ ਚਮਕ ਦਮਕ ਵਿਖਾਉਂਦੇ ਆ ਉੱਥੇ ਜਿਵੇਂ ਆਹ ਚੀਜ਼ਾਂ। ਡਾਕਟਰ ਗੁਰਪ੍ਰੀਤ ਸਿੰਘ, ਮੈਂ ਇੱਧਰ ਪੁੱਛ ਲੂੰਗਾ, ਸਿੱਖ ਬੁੱਧ ਜੀ ਬੈਠੇ ਮੇਰੇ ਕੋਲ, ਮੈਂ ਸਿੰਪਲ ਸਵਾਲ ਤੁਹਾਨੂੰ ਕੀਤਾ, ਹੁਣ ਤੁਸੀਂ ਡੇਰਾਬਾਦ ਤੋਂ ਪਾਸਾ ਵੱਟ ਲਿਆ, ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਡੇਰਾਬਾਦ ਨਾਲ ਜੁੜਨ ਦਾ ਖਤਰਾ ਜਿਹੜਾ ਉਹ ਸਿਆਸਤ ਨਹੀਂ ਮੁੱਲ ਸਕਦਾ। ਖਤਰਾ ਕੋਈ ਨਹੀਂ, ਪਰ ਅਸੀਂ ਡੇਰਾਬਾਦ ਤੋਂ ਪਾਸੇ ਆ ਕਿਉਂਕਿ ਡੇਰਾਬਾਦ ਦੇ ਵਿੱਚ ਜੋ ਅਸੀਂ ਡਰਾਮਾ ਦੇਖ ਲਿਆ ਸਾਰੇ ਐਕਸਪੋਜ਼ ਹੋਏ ਹੋਏ ਆ, ਔਰ ਉਹਦੇ ਵਿੱਚ ਅਕਸਰ ਤਾਂ ਲੋਕਾਂ ਨੇ ਵੋਟ ਪਾਉਣੀ ਹੈ ਨਾ, ਤੇ ਉਹ ਬੰਦਾ ਵੇਖ ਕੇ ਪਾ ਦੇਣਗੇ ਜਿਹੜੀ ਸਰਕਾਰ ਜਾਂ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ ਉਹਨੂੰ ਵੋਟ ਪਾਉਣੀ ਆ। ਦਿਸ ਇਜ਼ ਦੀ ਆਈਡੀਆ ਆਫ ਪੋਲਿਟਿਕਸ ਕਿ ਚੰਗੇ ਬੰਦੇ ਨੂੰ ਵੋਟ। ਕਾਂਗਰਸ ਇਸ ਗੱਲ ਲਈ ਸ਼ਰਮਿੰਦਾ ਕਿ ਉਹਨਾਂ ਨੇ ਡੇਰਾ ਸਿਰਸਾ ਤੋਂ ਪਹਿਲਾਂ ਵੋਟਾਂ ਮੰਗੀਆਂ ਜਾ ਕੇ? ਨਹੀਂ, ਸ਼ਰਮਿੰਦਾ ਕਿ ਉੱਥੇ ਕਿਹੜਾ ਕੁੰਡ ਕੱਢ ਕੇ ਗਏ ਸੀਗੇ, ਸ਼ਰਮਿੰਦਾ
उस तो बाद खट्टड़ गया, उस तो बाद इन्हों का विज गया, उस तो इन्हों राम विलास शर्मा गया, पैसे दे के आया उत्थे, और फिर इन्होंने सिस्टमैटिकली वोटां दे बेस ते सरकार बना के मुड़ के उस बंदे नूं कहिंदे असीं अंदर कराया, तुसीं कहदा कराया, जज ने फैसला दिता, तुसीं तां 300 कार का काफला आए उत्थों कढ़िया जिवें प्रेजिडेंट ट्रंप हुंदा हुंदा, फिर तुसीं उहनूं VIP ट्रीटमेंट दिंदे हो, तुहाडे पंचकूले दे विच हनीप्रीत अंदर कोर्ट च किदां किदां चली गई व्हेन शी इज़ नॉट एन अक्यूज़। इह छड्डो तुसीं, BJP ते अकाली दल दा हाल इह है, उह मोदी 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 वाला कम हो गया खराब, हुण चौकीदार जुड़ी जांदे आ, इह हिले वे आ, इह दे सी ए वेरी सर्टन डिफीट। नहीं, डेरे की गल ही करता मैं, तुम डेरे के भी चौकीदार बन जाओगे जो थोड़ा वोटा मिल जाए, तो कहो चौकीदार डेरे के भी है। गडकरी जी का इस वक्त जाना, गडकरी का डेरे जाना मैं कोई इतराज नहीं, पर इस वक्त से जाना, फिर आके ट्वीट करना मैं मोदी जी डट गुरप सिंधु सवाल यह है डेरा ब्यास नाल भी हुण कांग्रेस नहीं जुड़ेगी यार, असी किसी डेरे नाल नहीं जुड़ना, साडे ओहदा सीएम दा ब्यास लो, डेरा ब्यास दे विच तां पहला राहुल गांधी जांदे रहे रात रह के हुण नहीं रात गुजारोंगे, नहीं क्यों गुजारांगे, जदों असी फैसला लै लिया, जो साडी उदों उस वेले दी स्ट्रैटेजी सी ओह इह सी कि सुखबीर बादल पहला जाया सी डेरे ते, एंड सिंस इन्नी जनता डेरे नाल जुड़ी हुंदी है और इक इशारे दे नाल लख लखा वोट पैंदी है, सियासी बंदे नूं तां खतरा हुंदा, सो दे हैड टू काउंटर दैट डेरा ब्यास दा जिहड़ा हैगा अज भी बहुत सत्कार और लखां करोड़ां लोग उहदे शरधालू आ, मैं समझदा कि बिना सबूत तों इहो जिहे डेरियां दे खिलाफ भी कुछ ज्यादा नहीं बोलना चाहीदा, जे कोई गल आ तां कांग्रेस कोल सरकार आ पंजाब दी, पंजाब च गल तां सुन लो, पंजाब च डेरा ते तुसीं जांच करा लो, सरकार तुहाडे कोल आ, सब कुछ तुहाडे कोल आ, नहीं जे कुछ गलत हो रिहा उत्थे तां जांच करवाओ, सानूं तां कोई आरोप नहीं है उस डेरे ते, नहीं ना जाओ तुहानूं बुलाऊंगा वी कोई, राहुल गांधी खुद जा के रह के आए ने, तुहाडा सेंटर दा मिनिस्टर जा रिहा है, तुसीं आप एडमिट कीता कि राहुल गांधी उत्थे रात रह के आए ने, खबरां च आईयां, मैं झूठ बोलियां तुहाडे वांगू, फिर मैं दसो असीं कदा झूठ मारदे, आई कि नितिन गडकरी उत्थे वोटां मंगणी सी, तरले कट के आया मोदी जी को सपोर्ट करो, मोदी जी को सपोर्ट करो, ओह तां असीं सब दे तरले कढ़ने आ, भारत दी पूरी जनता दे 130 करोड़ दे तरले कढ़ांगे, साडे च कोई अहंकार नहीं, कांग्रेस च अहंकार आ, ओहदे गुरु दे के गोडे फड़दे आ, राधा स्वामी जिहड़े श्रद्धालू उहनां दे कढ़ो, करो करी जाओ, एक मिनट आ रहे डट लो, उत्थे कड़ी सरकार, एक मिनट प्लीज डट लो, पुल कढ़ना सी उत्थे डट लो, एक कुलजिंदर ढींडसा ने गल तां बड़ी करैक्ट कही सी कि डेरावाद का मुद्दा जिहड़ा चोणां नेड़े क्यों आउंदा है, मैं सिर्फ इस गल नूं लैके अगे तुरना, यह चोणां दे नेड़े दसना भी असी डेरे गए सी, यह जरूरी क्यों है? देखो पहला तो असी इस दी जिहड़ी ओरिजिन नूं देखिए, आया कित्थों, इहदा ओरिजिन की है, सिखिज़म गुरु नानक या दूसरे सिखां दी गुरुआं दी फिलोसफी टोटली अगेंस्ट है, बिटवीन द मिडल मैन, गुरु ग्रंथ साहिब ते सिख दे विचाले कोई मिडल मैन की जरूरत नहीं, इस करके उन्होंने प्रीस्टली क्लास इस दे विच खत्म की सी, जदों अंग्रेज़ आ गए उन्होंने गुरु सिख नूं गुरु ग्रंथ साहिब नालों तोड़ना सी, तां उन्होंने ये सारी इंस्टीट्यूशन जिहड़े क्रिएट किए, जिस तरह संत का इंस्टीट्यूशन आ, जिहड़ा संत अतर सिंह आ उसने जिन्ना डैमेज सिखिज़म नूं कीता मेरा ख्याल नहीं किसी होर ने किया होवे, ਉਹ ਟ੍ਰੈਡੀਸ਼ਨ ਉੱਥੋਂ ਚੱਲ ਪਈ, ਉਹ ਕੌਣ ਸੀਗੇ ਅਰਲੀਅਰ ਜਿਹੜੇ ਸੀਗੇ ਉਹ ਸਾਰੇ ਫੌਜੀ ਮਿਲਣਾ ਦਾ ਡਟ ਲੋ ਮੇਰੀ ਤਕੀਦਾ ਸਾਨੂੰ ਨਿੱਜੀ ਹਮਲਿਆਂ ਤੋਂ ਬਚਣਾ ਚਾਹੀਦਾ, ਨਹੀਂ ਨਹੀਂ ਮੈਂ ਨਿੱਜੀ ਹਮਲਾ ਨਹੀਂ ਕਰ ਰਿਹਾ, ਨਾ ਨਾ ਨਹੀਂ ਨਿੱਜੀ ਨਾਮ ਲੈ ਕੇ ਨਾ ਕਰੋ, ਮੈਂ ਸਿਧਾਂਤਿਕ ਗੱਲ ਕਰ ਰਿਹਾ, ਮੈਂ ਸਿਧਾ 18ਵੀਂ ਸਦੀ ਦੇ ਵਿੱਚ ਮੈਨੂੰ ਇੱਕ ਵੀ ਨਾਂ ਲੈ ਦਿਓ ਕਿੱਥੇ ਕਿਸੇ ਦਾ ਨਾਂ ਸੰਤ ਦਾ ਕਿਸੇ ਨਾਂ ਨਾਲ ਸੰਤ ਜੁੜਿਆ ਹੋਵੇ, ਗੁਰੂਆਂ ਦੇ ਪੀਰੀਅਡ 'ਚ ਕਿਸੇ ਦੇ ਨਾਂ ਨਾਲ ਸੰਤ ਜੁੜਿਆ ਹੋਵੇ, ਭਾਈ ਜ਼ਰੂਰ ਜੁੜਿਆ, ਭਾਈ ਕਹਿੰਦੇ ਸੀ, ਤੋ ਇਹ ਸਾਰੀ ਦੀ ਸਾਰੀ ਚੀਜ਼ ਇੰਟਰੋਡਿਊਸ ਕੀਤੀ ਅੰਗਰੇਜ਼ਾਂ ਨੇ, ਤਾਂ ਕਿ ਸਿੱਖਾਂ ਨੂੰ ਟੋਟਲੀ ਮਤਲਬ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਇੱਕ ਮਿਡਲ ਮੈਨ ਕ੍ਰੀਏਟ ਕੀਤਾ ਜਾਵੇ ਵਿਚਾਲੇ,
ਖੜਾ ਕਰ ਦਿੱਤਾ ਔਰ ਉਸ ਨਾਲ ਜਿਹੜਾ ਇਹ ਸਾਰਾ ਡੈਮੇਜ ਆ ਤੁਸੀਂ ਇਹ ਕਹਿ ਰਹੇ ਹੋ ਕਿ ਸੰਤ ਸ਼ਬਦ ਅੰਗਰੇਜ਼ ਲੈ ਕੇ ਆਏ ਐਬਸੋਲੂਟਲੀ ਅੰਗਰੇਜ਼ ਲੈ ਕੇ ਆਏ ਇਤਿਹਾਸ ਦਾ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਤੁਸੀਂ ਇਤਿਹਾਸਕਾਰ ਹੋ ਤੁਹਾਨੂੰ ਜ਼ਿਆਦਾ ਪਤਾ ਹੈਗਾ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਇਹਦਾ ਮਤਲਬ ਅੰਗਰੇਜ਼ਾਂ ਵਾਲੀ ਮਾਨਸਿਕਤਾ 'ਚੋਂ ਅਸੀਂ ਅੱਜ ਵੀ ਬਾਹਰ ਨਹੀਂ ਆ ਸਕਦੇ ਮੈਂ ਕਹਿ ਰਿਹਾ ਤੁਸੀਂ ਸੁਣ ਤਾਂ ਲਓ ਮੇਰੀ ਗੱਲ ਨੂੰ ਕੰਪਲੀਟ ਹੋ ਲੈਣ ਦਿਓ ਇੱਕ ਥੀਸਿਸ ਦੇ ਰਿਹਾ ਮੈਂ ਤੁਹਾਨੂੰ ਔਰ ਤੁਹਾਡੇ ਰਾਹੀਂ ਮੈਂ ਤੁਹਾਡੇ ਸਰੋਤਿਆਂ ਨੂੰ ਇਹ ਗੱਲ ਸਮਝਾਉਣੀ ਚਾਹੁੰਦਾ ਅੰਗਰੇਜ਼ ਜਦੋਂ ਜਾਣ ਲੱਗੇ ਉਹਨਾਂ ਨੇ ਕਿਹਾ ਵੀ ਸਿੱਖਿਜ਼ਮ ਨੂੰ ਡਿਮੋਲਿਸ਼ ਕਿਸ ਤਰੀਕੇ ਨਾਲ ਕਰਨਾ ਹੈ ਉਹ ਇੱਕ ਫਰੇਮਵਰਕ ਦੇ ਗਏ ਪਾਲਿਸੀ ਪ੍ਰੋਗਰਾਮ ਦੇ ਗਏ ਆ ਜਿਹੜੇ ਜਿਨ੍ਹਾਂ ਨੂੰ ਨਵੀਂ ਟ੍ਰਾਂਸਫਰ ਆਫ ਪਾਵਰ ਕੀਤੀ ਆ ਔਰ ਉਹਦੇ ਵਿੱਚ ਉਹਨਾਂ ਨੂੰ ਕਹਿ ਰਿਹਾ ਸਿੱਖਾਂ ਨੂੰ ਡਿਮੋਲਿਸ਼ ਕਰਨ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਿੱਖਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਜਾ ਸਕੇ ਤੋੜਿਆ ਤਾਂ ਹੀ ਜਾ ਸਕਦਾ ਜੇ ਮਿਡਲਮੈਨ ਵਿੱਚ ਖੜਾ ਜੇ ਸਿੱਧਾ ਹੀ ਸਿੱਖ ਦਾ ਸੰਪਰਕ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜਾ ਕਾਰਪੋਰੇਟ ਗੁਰੂ ਆ ਲਿਵਿੰਗ ਗੁਰੂ ਆ ਸਿੱਖ ਦੇ ਲਈ ਤੋ ਜੇ ਸਿੱਧਾ ਉਸ ਦੇ ਨਾਲ ਸੰਪਰਕ ਆ ਤਾਂ ਵਿਚੋਲੇ ਦੀ ਤਾਂ ਲੋੜ ਹੀ ਨਹੀਂ ਉਹਨੇ ਇਹ ਸਾਰੀ ਸਾਜਿਸ਼ ਆ ਬਹੁਤ ਵੱਡੀ ਸਕੇਲ ਦੇ ਉੱਤੇ ਕੰਸਪੀਰੇਸੀ ਆ ਇਹ ਕੰਸਪੀਰੇਸੀ ਹਿੰਦੁਸਤਾਨ ਦੀ ਸਟੇਟ ਨਹੀਂ ਸੀ ਕ੍ਰੀਏਟ ਕਰ ਸਕਦੀ ਅੰਗਰੇਜ਼ ਬਹੁਤ ਜ਼ਿਆਦਾ ਸ਼ਾਰਪਲੀ ਇੰਟਲੈਕਚੁਅਲ ਸੀ ਉਹ ਗੱਲ ਦੀ ਤਹਿ ਤੱਕ ਜਾਂਦੇ ਸੀ ਸਾਰੇ ਸਾਰੇ ਸਿੱਖ ਹੀ ਥੋੜੀ ਡੇਰੇ ਜਾਂਦੇ ਆ ਮੇਰੀ ਗੱਲ ਤਾਂ ਸੁਣ ਲਓ ਮਤਲਬ ਆਪਾਂ ਇੱਥੇ ਸਿੱਖਾਂ ਦੀ ਗੱਲ ਕਰ ਰਹੇ ਹਾਂ ਮੈਂ ਤਾਂ ਓਵਰਆਲ ਗੱਲ ਕਰਦਾ ਮੈਂ ਵੋਟਰਾਂ ਦੀ ਗੱਲ ਕਰਦਾ ਪਿਆ ਮੈਂ ਤੁਹਾਨੂੰ ਵੋਟਰਾਂ ਦੀ ਗੱਲ ਕਰਦਾ ਮੈਂ ਵੋਟਰਾਂ ਦੀ ਵੀ ਗੱਲ ਹਾਂ ਜਿਹੜੇ ਵੋਟਰ ਜਾਂਦੇ ਆ ਉਹ ਅੰਧ ਵਿਸ਼ਵਾਸ ਦੇ ਵਿੱਚ ਜਾਂਦੇ ਆ ਉਹਨਾਂ ਦਾ ਮਤਲਬ ਟੋਟਲ ਫੇਥ ਹੁੰਦਾ ਜਿਹੜੀ ਸਿੱਖੀ ਆ ਉਸ ਦੇ ਵਿੱਚ ਦੁੱਖ ਅਤੇ ਸੁੱਖ ਪਾਰਟ ਆਫ ਲਾਈਫ ਆ ਦੁੱਖ ਦੂਰ ਨਹੀਂ ਹੋਣਾ ਚਾਹੇ ਜਿੰਨੀਆਂ ਮਰਜ਼ੀ ਤੁਸੀਂ ਮਾਨਤਾ ਮਨਾਉਣ ਦੀ ਕੋਈ ਟ੍ਰੈਡੀਸ਼ਨ ਹੀ ਨਹੀਂ ਸਿੱਖਾਂ ਦੇ ਵਿੱਚ ਬਾਕੀ ਸਾਰੇ ਧਰਮਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਹਿੰਦੂਇਜ਼ਮ ਦੇ ਵਿੱਚ ਆ ਇਸਲਾਮ ਦੇ ਵਿੱਚ ਆ ਕ੍ਰਿਸਚੈਨਿਟੀ ਦੇ ਵਿੱਚ ਆ ਗੁਰੂ ਤਾਂ ਕਹਿੰਦਾ ਦੁੱਖ ਦਾਰੂ ਸੁੱਖ ਰੋਗ ਪਿਓ ਗੁਰੂ ਤਾਂ ਕਹਿੰਦਾ ਦੁੱਖ ਵੀ ਤੁਹਾਡਾ ਪਾਰਟ ਆ ਸੁੱਖ ਵੀ ਤੁਹਾਡਾ ਪਾਰਟ ਆ ਜੇ ਸੁੱਖ ਮੰਨ ਲਿਆ ਤਾਂ ਦੁੱਖ ਵੀ ਮੰਨ ਲਓ ਇਹ ਡੇਰੇ ਕੀ ਤੁਹਾਡਾ ਦੁੱਖ ਦੂਰ ਕਰ ਸਕਦੇ ਆ ਆਹੀ ਡੇਰੇ ਦੇ ਜਿਹੜੇ ਚੀਫ ਆ ਆਪਣੇ ਉਹ ਢਿੱਲੋਂ ਹੀ ਆ ਉਹ ਔਰ ਉਸ ਨੂੰ ਕੈਂਸਰ ਆ ਕੈਂਸਰ ਦੂਰ ਕਰ ਲਵੇ ਉਹ ਆਪਣਾ ਕਿਉਂ ਨਹੀਂ ਦੂਰ ਕਰਦਾ ਉਸ ਕੈਂਸਰ ਕਿਉਂ ਮਤਲਬ ਜਾ ਕੇ ਹੋਸਪਿਟਲਾਂ ਦੇ ਵਿੱਚ ਧੱਕੇ ਖਾ ਰਿਹਾ ਤੋ ਇਸੇ ਤਰੀਕੇ ਦੇ ਨਾਲ ਆ ਗੱਲ ਇਹਨਾਂ ਨੇ ਸੰਧੂ ਸਾਹਿਬ ਨੇ ਬਹੁਤ ਪਾਏਦਾਰ ਗੱਲ ਕਹੀ ਆ ਸ਼ਿਵਿੰਦਰ ਅਤੇ ਮਲਵਿੰਦਰ ਦੋਨਾਂ ਦੀ ਲੜਾਈ ਹੈ ਦੋ ਭਰਾਵਾਂ ਦੀ ਹਜ਼ਾਰਾਂ ਕਰੋੜਾਂ ਰੁਪਏ ਬਹੁਤ ਅਮੀਰ ਪਰਿਵਾਰ ਆ ਉਹ ਇੱਕ ਭਰਾ ਨੇ ਦੋਸ਼ ਲਾਇਆ ਡੇਰੇ ਦੇ ਚੀਫ ਦੇ ਉੱਤੇ ਵੀ ਇਸ ਦੇ ਉੱਤੇ ਕੇਸ ਰਜਿਸਟਰ ਹੋਣਾ ਚਾਹੀਦਾ ਹਾਂ ਬਾਈ ਨੇਮ ਲਾਇਆ ਉਹਦਾ ਨਾਂ ਲੈ ਕੇ ਲਾਇਆ ਵੀ ਉਸ ਨੇ ਇੰਨੇ ਹਜ਼ਾਰ ਕਰੋੜ ਰੁਪਈਆ ਰਲ ਕੇ ਮੇਰੇ ਭਰਾ ਦੇ ਨਾਲ ਮੈਨੂੰ ਡਿਚ ਕੀਤਾ ਮੇਰੇ ਨਾਲ ਖੁਦ ਧੋਖਾ ਕੀਤਾ ਹੇਰਾਫੇਰੀ ਕੀਤੀ ਠੱਗੀ ਠੋਰੀ ਕੀਤੀ ਔਰ ਉਸ 'ਤੇ ਕੇਸ ਰਜਿਸਟਰ ਕਰਕੇ ਉਸਨੂੰ ਹੌਲ ਅਪ ਕਰਨਾ ਚਾਹੀਦਾ ਪਰ ਕੌਣ ਕਰੇਗਾ ਕੌਣ ਕਰੇਗਾ ਨਾ ਗਡਕਰੀ ਕਰੇਗਾ ਨਾ ਅਮਰਿੰਦਰ ਕਰੇਗਾ ਅਮਰਿੰਦਰ ਕਿਉਂ ਨਹੀਂ ਕਰਦਾ ਅਮਰਿੰਦਰ ਚੀਫ ਮਿਨਿਸਟਰ ਆ ਤੁਹਾਡੇ ਕੋਲ ਪ੍ਰੂਫ ਹੈ ਸੀਦਾ ਤੁਹਾਡੇ ਕੋਲ ਪ੍ਰੂਫ ਹੈ ਸੀਦਾ ਤੁਹਾਡ੾ ਕੋਲ ਵੀ ਸੰਧੂ ਤੁਹਾਡੇ ਕੋਲ ਪ੍ਰੂਫ ਹੈ ਸੀਦਾ ਕੇਸ ਕਰਕੇ ਗਏ ਰੋਜ਼ ਜਿਹੜੇ ਨਾਲ ਹੋਈ ਹੈ ਬਿਆਨ ਦੇ ਰਿਹਾ ਅਖਬਾਰ ਤੇ ਰੋਜ਼ ਮੇਰੀ ਪਲੀਜ਼ ਇੱਕ ਗੱਲ ਸੁਣ ਲਓ ਸੰਧੂ ਸਾਹਿਬ ਇੱਕ ਗੱਲ ਸੁਣ ਲਓ ਗਡਕਰੀ ਤਾਂ ਨਹੀਂ ਕਰੇਗਾ ਅਡਵਾਨੀ ਵੀ ਗਿਆ ਉੱਥੇ ਅਡਵਾਨੀ ਵੀ ਨਹੀਂ ਕਰੇਗਾ ਨਾ ਕਰੇਗਾ ਮੋਦੀ ਕਰੇਗਾ ਲੇਕਿਨ ਅੱਜ ਪੰਜਾਬ ਦਾ ਚੀਫ ਮਿਨਿਸਟਰ ਤਾਂ ਸਰਦਾਰ ਅਮਰਿੰਦਰ ਸਿੰਘ ਆ ਨਾ ਕਾਂਗਰਸ ਦੀ ਤੁਹਾਡੀ ਹਕੂਮਤ ਆ ਕੰਪਲੇਂਟ ਕਿਹਨੂੰ ਕਰੇਗਾ ਪੰਜਾਬ ਦੇ ਵਿੱਚ ਉਹ ਡੇਰਾ ਪੰਜਾਬ ਦੇ ਵਿੱਚ ਡੇਰਾ ਮੁਖੀ ਬੈਠਾ ਤਾਂ ਡਿਊਟੀ ਮੋਰਲ ਓਬਲੀਗੇਸ਼ਨ ਜਿਹੜੀ ਹੈਗੀ ਆ ਪੰਜਾਬ ਦੇ ਚੀਫ ਮਿਨਿਸਟਰ ਦੀ ਆ ਵੀ ਜਿਹੜੀ ਕੰਪਲੇਂਟ ਮਾਫ਼ ਕਰ ਜਿਹੜੀ ਕੰਪਲੇਂਟ ਸੰਧੂ ਸਾਹਿਬ ਇੱਕ ਮਿੰਟ ਮੈਨੂੰ ਕੰਪਲੀਟ ਕਰ ਲਓ ਮੇਰਾ ਕਿਸੇ ਦੇ ਨਾਲ ਕੋਈ ਸੰਪਰਕ ਨਹੀਂ ਮੇਰੀ ਕਿਸੇ ਨਾਲ ਬ੍ਰੇਕ ਲੈ ਲਵਾਂ ਬ੍ਰੇਕ ਲੈ ਲਵਾਂ ਤੁਹਾਡਾ ਸਵਾਲ ਮੈਂ ਲੈ ਲਵਾਂ ਮੈਂ ਸਿਧਾਂਤਕ ਗੱਲ ਮੈਂ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਸਾਡਾ ਇਸ ਮੰਚ ਦਾ ਕੋਈ ਮਕਸਦ ਇਹ ਨਹੀਂ ਹੈਗਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਇਆ ਜਾਵੇ ਪਰ ਇਸ ਮੰਚ ਤੋਂ ਸੱਚ ਜ਼ਰੂਰ ਬਾਹਰ ਆਉਣਾ ਚਾਹੀਦਾ ਸੱਚ ਹੈ ਕੀ ਹੈਗਾ ਜਿਹੜਾ ਡੇਰੇ ਦਾ ਨਾਮ ਵਾਰ ਵਾਰ ਜ਼ਿਕਰ 'ਚ ਆਉਂਦਾ ਹੈਗਾ ਜਦੋਂ ਵੋਟਾਂ ਆਉਂਦੀਆਂ ਉਹ ਕਿਉਂ ਆਉਂਦਾ ਹੈਗਾ ਉਹ ਸਵਾਲ ਅਜੇ ਵੀ ਬਾਕੀ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਵੋਟਾਂ ਲਈ ਡੇਰਿਆਂ 'ਤੇ ਟੇਕ ਰੱਖਣ ਦੀ ਮਜਬੂਰੀ ਕੀ ਹੈਗੀ ਆ ਹਾਂ ਡਾਕਟਰ ਗੁਰਪ੍ਰੀਤ ਸੰਧੂ ਤੁਸੀਂ ਆਪਣੀ ਗੱਲ ਪੂਰੀ ਕਰੋ ਮੈਂ ਤਾਂ ਸਿਰਫ ਇੰਨੀ ਗੱਲ ਕਹਿੰਦਾ ਜੀ ਕਿ ਇਹ ਆਪਣਾ ਅੱਜ ਮੁੱਦਾ ਹੈ ਕਿ ਡੇਰਾਵਾਦ ਜਿਹੜਾ ਹੈਗਾ ਉਹਦੇ 'ਚ ਜਾਣ ਦੀ ਕਿਉਂ ਲੋੜ ਪੈਂਦੀ ਹੈ ਸਿਆਸੀ ਪਾਰਟੀਆਂ ਨੂੰ ਉਹਨਾਂ ਨੂੰ ਉਹ ਸਿਆਸੀ ਪਾਰਟੀਆਂ ਅਕਸਰ ਕੋਈ ਤਾਂ ਮੁੱਖ ਮੰਤਰੀ ਬਣੂ ਕੋਈ ਮੰਤਰੀ ਬਣੂ ਉਹ ਡੇਰੇ ਉਹਨੇ ਨਾਲ ਉਹ ਅੱਪ ਜਾਂਦੇ ਆ ਵੀ ਸਾਡੀ ਭਾਈ ਸਿਫਾਰਿਸ਼ ਹੈ ਅਤੇ ਉਹ ਵੋਟਾਂ ਦੇ ਕਾਰਨ ਜਾ ਕੇ ਡੇਰਾ ਮੁਖੀ ਨੂੰ ਸੁੱਖ ਹੈ ਡੇਰਾ ਮੁਖੀ ਨਾਲ ਗੱਲ ਕੀਤੀ ਉਹਨੇ ਇਸ਼ਾਰਾ ਕਰਤਾ 10-50 ਹਜ਼ਾਰ ਵੋਟ ਪੈ ਜਾਂਦੀ ਹੈ ਇਹ ਲਾਲਚ ਜਿਹੜਾ ਹੈ ਵੋਟ ਦਾ ਟੂ ਕਮ ਇਨ ਟੂ ਪਾਵਰ ਐਂਡ ਦੈਨ ਗੋਇੰਗ ਐਂਡ ਬੈਗਿੰਗ ਡੇਰਾ ਹੈੱਡ ਇਹ ਗਲਤ ਹੈ ਇਹ ਬੰਦ ਹੋਣਾ ਚਾਹੀਦਾ ਇਹਦੇ ਅਗੇਂਸਟ ਇਲੈਕਸ਼ਨ ਕਮਿਸ਼ਨ ਨੇ ਇੱਕ ਆਲਰੇਡੀ ਵਾਰਨਿੰਗ ਦਿੱਤੀ ਵੀ ਹੈ ਵਾਰਨਿੰਗ ਹੈਗੀ ਆਲਰੇਡੀ ਲੇਕਿਨ ਉਹ ਵਾਰਨਿੰਗ ਵੀ ਜਿਹੜੀ ਹੈ ਤੋੜ ਮਰੋੜ ਕੇ ਕਰ ਲੈਂਦੇ ਆ ਆਪਦੇ ਹਿਸਾਬ ਨਾਲ ਬਾਂਹ ਮਰੋੜ ਕੇ ਵੀ ਆਏ ਨਹੀਂ ਅਸੀਂ ਤਾਂ ਆਏ ਗਏ ਸੀਗੇ ਅਜੇ ਮੈਂ ਕਹੀ ਜਾਂਦਾ ਉਹ ਤਾਂ ਜੀ ਗੁਰੂ ਜੀ ਨੂੰ ਮੱਥਾ ਟੇਕਣ ਗਏ ਸੀਗੇ ਹੁਣ ਗੁਰੂ ਜੀ ਨੂੰ ਮੱਥਾ ਟੇਕਣ ਤੋਂ ਕੌਣ ਹਟਾ ਸਕਦਾ ਤੇ ਗੁਰੂ ਜੀ ਦੇ ਕੰਨ 'ਚ ਕਿਹਾ ਯਾਰ ਕਰਦੀ ਮਰਜੀ ਮਦਦ ਸਾਡੀ ਉਹਦੇ ਨਾਲ ਕਿਵੇਂ ਲੋਕ ਰੋਕ ਲੂਗੀ ਇਲੈਕਸ਼ਨ ਕਮਿਸ਼ਨ ਦੇਰ ਹੈਵ ਟੂ ਬੀ ਸਟ੍ਰਿਕਟਰ ਰੂਲਸ ਠੀਕ ਹੈ ਕੋਈ ਨਾ ਜੈਂਟ ਸਰ ਇੱਕ ਸਕਿੰਟ ਮੈਂ ਇਹਨਾਂ ਦੀ ਗੱਲ ਦਾ
ताकि लोग उत्थे गुरुद्वारे विच जा ही ना सकन और फोर्सीबली उन्हां नूं ऐसी सिचुएशन क्रिएट करती उन्हां लोकां गरीबां दे लई कि वो अपनी मजबूरन जमीन बेच देन डेरे नूं ताकि डेरा एक्सपैंड हो सके। उस दे उत्ते जिहड़ा सरसा वो हाई कोर्ट दे विच भी गया, उन्हें बहुत सारिया कंप्लेंट्स भी कीतियां पंजाब पुलिस नूं, लेकिन पंजाब पुलिस टोटली इनएक्टिव है उस इशू दे उत्ते। ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ? ਮੈਨੂੰ ਉਸ ਪਿੰਡ ਦਾ ਬਿਆਸ ਬਿਲਕੁਲ ਹੀ ਨਾ ਲੱਗਦਾ, ਬਿਲਕੁਲ ਨਾ ਲੱਗਦਾ ਡੇਰੇ ਦੇ। ਠੀਕ ਹੈ, ਐਵਰੀਬਾਡੀ ਨੋਸ ਦੈਟ। ਤੁਸੀਂ ਇਸ ਨੂੰ ਸਕੈਮ ਦੱਸ ਰਹੇ ਹੋ? ਐਵਰੀ ਤੁਸੀਂ ਹੁਣ ਸਕੈਮ, ਤੁਸੀਂ ਹੁਣ ਸਕੈਮ ਕਿਹਾ ਤੇ ਤੁਸੀਂ ਕੀ ਕਾਰਵਾਈ ਕੀਤੀ? ਬਿਗ ਸਕੈਮ, ਜੇ ਸਕੈਮ ਤੁਹਾਡੀ ਨਜ਼ਰ ਨਹੀਂ ਆਇਆ ਤੁਸੀਂ ਕੀ ਕਾਰਵਾਈ ਕੀਤੀ? ਪੰਜਾਬ ਗਵਰਨਮੈਂਟ ਦੇ ਅੰਦਰ ਨਾ ਪੰਜਾਬ ਆ ਰਿਹਾ ਕੁਝ ਕਾਰਵਾਈ ਕਰ ਲੈਣ। ਜਵਾਬ ਲੈ ਲਓ ਯਾਰ, ਸਕੈਮ ਹੈ ਸਾਡੇ 'ਚ, ਇੰਨਾ ਦਮ ਹੈ ਵੀ ਸਾਡੇ ਸਰਕਾਰ 'ਚ ਹੋ ਰਹੇ ਸਕੈਮ ਨੂੰ ਅਸੀਂ ਸਕੈਮ ਕਹਿ ਸਕਦੇ ਹਾਂ, ਹੈਗਾ ਸਕੈਮ। ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ? ਐਕਸ਼ਨ ਹੋ ਰਿਹਾ ਕਿ ਨਹੀਂ ਹੋ ਰਿਹਾ? ਦਿਸ ਇਜ਼ ਅ ਮੈਟਰ ਅਬਾਊਟ ਵਿੱਚ ਆਈ ਹੈਵ ਨੋ ਨੌਲੇਜ, ਨੰਬਰ 1। ਲੇਕਿਨ ਹੋਣਾ ਚਾਹੀਦਾ, ਹੋਣਾ ਚਾਹੀਦਾ। ਐਂਡ ਕੈਪਟਨ ਅਮਰਿੰਦਰ ਸਿੰਘ ਇਸ ਗੱਲ ਨੂੰ ਜਾਣੂ ਨੇ ਇਸ ਗੱਲ ਤੋਂ, ਐਂਡ ਆਈ ਐਮ ਸ਼ੋਰ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਇੰਨੀ ਕੁ ਸਿਆਸਤ ਜਿਹੜੀ ਆ ਹਰ ਇੱਕ ਲੀਡਰ ਖੇਡਦਾ ਕਿ ਮੈਂ ਆਹ ਸਮਾਂ ਟਪਾ ਕੇ ਉਸ ਤੋਂ ਬਾਅਦ ਐਕਸ਼ਨ ਲਵਾਂ ਜਾਂ ਨਾ ਲਵਾਂ। ਯਾਨੀ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਵੀ ਸੋਚੋਗੇ? ਇਸ ਵਾਰ ਸਾਰੇ ਚੋਣਾਂ ਬਾਰੇ ਸੋਚਦੇ ਆ। ਤੁਹਾਡਾ ਸਵਾਲ ਵੀ ਡੇਰੇ ਕੋਲ ਕਿਉਂ ਜਾਂਦੇ ਇਹ ਵੋਟਾਂ ਮੰਗਣ? ਕਿਉਂਕਿ ਸਿੰਪਲ ਆਨਸਰ ਹੈ, ਇਹ ਪਿਛਲੇ 5 ਸਾਲ 'ਚ ਕੋਈ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ ਤਾਂ ਇਹ ਜਾਂਦੇ ਆ ਡੇਰੇ ਕੋਲ। ਡੇਰੇ ਜਾਂਦੇ ਇਹ ਜਵਾਬ 'ਚ ਦਮ ਹੈਗਾ ਡਾਕਟਰ ਗੁਰਪ੍ਰੀਤ ਸਿੰਧੂ? ਜਿਹਦੇ ਕੋਲੇ ਵੋਟ ਬੈਂਕ ਹੈ, ਕੱਲਾ ਡੇਰਾ ਨਹੀਂ, ਕੱਲਾ ਡੇਰਾ ਨਹੀਂ। ਇਹ ਤੁਸੀਂ ਦੇਖਿਓ ਆਉਣ ਵਾਲੇ ਦਿਨਾਂ 'ਚ ਹਰੇਕ ਕਮਿਊਨਿਟੀ ਕੋਲੇ ਜਾਣਗੇ, ਜਿੰਨਾ ਕੋਲੇ 1000-2000 ਵੋਟ ਹੈ, ਇਹ ਹਰੇਕ ਦੇ ਪੈਰਾਂ 'ਚ ਡਿੱਗਣਗੇ ਜਾ ਜਾ ਕੇ। ਅਕਾਲੀ ਸਾਰੇ ਜਾਣਗੇ, ਮੈਂ ਜਾਣਦਾ ਤਸਕਰ ਮੁੜਕੇ ਥੁੱਕੇ ਚੱਟੇ ਜਾਣਗੇ। ਫਿਰ ਇਹ ਜਿਹੜੇ ਅਕਾਲੀ ਦਲ ਵਾਲੇ ਬੀਜੇਪੀ ਵਾਲੇ ਜਿਹੜੇ ਡੇਰਿਆਂ ਕੋਲੇ ਜਾ ਰਹੇ, ਇਹ ਤਾਂ ਜਿੱਥੇ ਮਰਜ਼ੀ ਚਲੇ ਜਾਣ ਅਕਾਲੀ ਬੀਜੇਪੀ ਵਾਲੇ, ਇਹਨਾਂ ਨੂੰ ਤਾਂ ਵੋਟ ਪੈਣ ਤੋਂ ਨਹੀਂ, ਕਿਉਂਕਿ ਇਹ ਤਾਂ ਪਿਛਲੇ 10 ਸਾਲ 'ਚ ਵੋਟਾਂ ਦੇ ਸਰਦਾਰ ਆਮ ਆਦਮੀ ਪਾਰਟੀ ਦੇ ਹੋ ਗਏ, ਜਿਹੜੀ ਆਪਣੀ ਪਾਰਟੀ ਨੂੰ ਸਾਹਮਣੇ। ਮਾਫ ਕਰਨਾ ਚਾਹੁੰਦਾ, ਮੇਰੀ ਗੱਲ ਸੁਣੋ, ਤੁਸੀਂ ਇੱਕ ਗੱਲ ਦਾ ਜਵਾਬ ਦਿਓ ਇਸ ਮੰਚ ਤੋਂ, ਤੁਹਾਡੇ ਅਰਵਿੰਦ ਕੇਜਰੀਵਾਲ ਨਿਰੰਕਾਰੀ ਸੰਤ ਸੰਘ ਦਿੱਲੀ ਗਏ ਕਿ ਨਹੀਂ ਗਏ? ਨਿਰੰਕਾਰੀ ਹੈ ਕਿ ਨਹੀਂ? ਕਦੇ ਕਿਉਂ ਗਏ ਫਿਰ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿਉਂਕਿ ਉਹ ਕੇਜਰੀਵਾਲ ਇਹ ਭਗਤ ਨੇ ਅੰਨੇ ਆਦੇ ਕੰਮ ਦੇ ਵਿੱਚ, ਅਸੀਂ ਆਪਦੇ ਕੰਮ ਦੇ ਵਿੱਚ ਕਿਹੜੇ ਕੰਮ ਦੇ ਵਿੱਚ, ਅਸੀਂ ਮੈਂ ਤੁਹਾਨੂੰ ਉਹ ਕੰਮ ਦੇ ਵਿੱਚ ਕੰਮ ਗੜਾ ਦਿੰਦਾ ਤੇ ਤੁਸੀਂ ਆਪਦੇ ਕੰਮ ਗੜਾ, ਮੈਂ ਤੁਹਾਨੂੰ ਆਪਦੇ ਕੰਮ ਗੜਾ। ਸਾਨੂੰ ਲੋੜ ਨਹੀਂ ਹੈ, ਤੁਹਾਡਾ ਕੰਮ ਕੋਈ ਨਹੀਂ ਇੱਥੇ, ਨਹੀਂ ਸਾਡਾ ਆਪਣੇ ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਅੱਜ ਕੁਝ ਜਿਹਾ ਢਿੰਡ ਸਾਹਿਬ, ਕੁਝ ਜਿਹਾ ਢਿੰਡ ਸਾਹਿਬ, ਤੁਹਾਡੇ ਆਰਗੂਮੈਂਟ ਤੇ ਮੈਂ ਵੈਲਕਮ ਕਰਦਾ ਪਿਆ ਹੈਗਾ, ਮੈਂ ਤੁਹਾਡੇ ਆਰਗੂਮੈਂਟ ਦੇ ਨਾਲ ਇੱਕ ਆਰਗੂਮੈਂਟ ਇਹ ਵੀ ਹੈਗਾ ਜਿਹੜਾ ਕੇਜਰੀਵਾਲ ਨੇ ਖੁਦ ਖੜਾ ਕਰ ਦਿੱਤਾ ਹੈਗਾ। ਉਹਨਾਂ ਨੇ ਕਿਹਾ ਵੀ ਪਹਿਲਾਂ ਮੁਸਲਿਮ ਭਾਈਚਾਰਾ, ਮੁਸਲਿਮ ਵੋਟ ਬੈਂਕ ਆ ਕਾਂਗਰਸ ਕੋਲੇ ਜਾਂਦਾ ਸੀ, ਹੁਣ ਹੋਰ ਲਈ ਸ਼ਫਲ ਹੋ ਰਿਹਾ ਸਾਡੇ ਵੱਲ ਆ ਰਿਹਾ, ਇਹਦਾ ਮਤਲਬ ਕੀ ਹੈ? ਤੁਸੀਂ ਤਾਂ ਸਿਆਸਤ ਬਦਲਣ ਆਏ ਸੀ ਕੁਝ ਦਿਨ ਢਿੰਡ ਸਾਹਿਬ, ਸਿਆਸਤ ਬਦਲਣ ਆਏ ਸੀਗੇ, ਇਹ ਜਾਤ ਪਾਤ ਦੀ ਸਿਆਸਤ ਅਸੀਂ ਕਿਉਂ ਕਰਦੇ ਹਾਂ? ਅਸੀਂ ਜੋ ਮਰਜ਼ੀ ਬਿਆਨ ਦੇ ਰਹੇ ਹਾਂ ਪਰ ਅਸੀਂ ਕੰਮ ਵੀ ਕਰਦੇ ਨਾਲ ਸਾਡੇ, ਤੁਸੀਂ ਅਸੀਂ ਜੋ ਮਰਜ਼ੀ ਬਿਆਨ ਦੇ ਰਹੇ ਹਾਂ, ਤੁਸੀਂ ਬਾਹਰ ਦੇ ਵਿੱਚ, ਤੁਸੀਂ ਚੰਦ ਤੋਂ ਆਏ ਸੰਧੂ ਸਾਹਿਬ, ਤੁਸੀਂ ਪੰਜਾਬ ਦੇ, ਤੁਸੀਂ ਚੰਦ ਤੋਂ ਆਏ, ਤੁਹਾਡੀ ਮਰਜ਼ੀ। ਜਿਹੜੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੈਲਥ ਕੇਅਰ ਸੈਂਟਰ ਨੇ, ਉਹ ਇਹ ਪ੍ਰਾਈਵੇਟ ਕੰਪਨੀ ਦੇ ਸਾਹਿਬ, ਇੱਕ ਮਿੰਟ, ਜਿਸ ਪਾਰਟੀ ਦਾ ਮੁਖੀ ਕੀਤਾ ਸਕੂਲਾਂ ਦੇ ਵਿੱਚ ਅੱਜ ਬੱਚੇ, ਇੱਕ ਮਿੰਟ, ਜਿਸ ਪਾਰਟੀ ਦਾ ਮੁਖੀ ਤੁਹਾਡੀ ਸਟੇਟਮੈਂਟ, ਇੱਕ ਮਿੰਟ ਪਲੀਜ਼, ਅੱਜ ਇਲੈਕਸ਼ਨ ਕਿਸ ਮੁੱਦੇ ਤੇ ਰਿਹਾ? ਇੱਕ ਮਿੰਟ ਪਲੀਜ਼, ਇੱਕ ਮਿੰਟ ਛੱਡੋ, ਛੱਡੋ, ਇੱਕ ਮਿੰਟ, ਮੁੱਦਾ ਦਾ ਮੁੱਦਾ ਨਹੀਂ ਹੈ ਇੱਥੇ, ਇੱਕ ਮਿੰਟ ਪਲੀਜ਼, ਪਲੀਜ਼, ਨਰਦੇਸ਼ ਆਪਣੇ, ਨਰਦੇਸ਼ ਆਪਣੇ, ਮੇਰੀ ਗੱਲ ਨਾਲ ਸਹਿਮਤ ਹੋਣਗੇ, ਜਿਸ ਪਾਰਟੀ ਦਾ ਮੁਖੀ ਓਪਨਲੀ ਮੰਚ ਤੇ ਖੜਾ ਹੋ ਕੇ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹੇ ਕਿ ਮੈਂ ਰਾਜਨੀਤੀ 'ਚ ਨਹੀਂ ਆਉਂਗਾ, ਉਹ ਰਾਜਨੀਤੀ 'ਚ ਆ ਜਾਂਦਾ ਹੈ, ਉਹ ਅੰਨਾ ਹਜ਼ਾਰੇ ਦੇ ਆਪਾਂ ਟੌਪਿਕ ਤੋਂ ਪਾਸੇ ਹੋ ਰਹੇ ਆ। ਨਹੀਂ ਨਹੀਂ, ਆ ਤੁਸੀਂ ਟਾਈਮ ਕਿਉਂ ਵੇਸਟ ਕਰਦੇ ਪਏ? ਦੱਸ ਆਕੜੇ, ਤੁਸੀਂ ਉਹਨਾਂ ਜਵਾਬ ਦੇਣਾ ਹੈ ਕਿ ਇੱਥੇ ਜਵਾਬ ਦੇਣਾ ਹੈ? ਤੁਸੀਂ ਆਪਸ ਵਿੱਚ ਬਾਤ ਕਰ ਲਿਓ, ਤੁਸੀਂ ਆਪਸ ਵਿੱਚ ਬਾਤ ਕਰ ਲਿਓ, ਮੁੱਦੇ ਤੇ ਆਓ। ਇੱਥੋਂ ਆ ਦੇਖੋ, ਆ ਦੇਖੋ ਕੀ ਕਹਿ ਰਿਹਾ, ਚਿੱਕੜ ਦੇ, ਚਿੱਕੜ 'ਚ ਬੰਦ ਕਰ ਆਕੜੀ, ਇੱਕ ਮਿੰਟ, ਚਿੱਕੜ 'ਚ ਬੰਦ ਕਰ ਪਲੀਜ਼, ਪਲੀਜ਼, ਚਿੱਕੜ 'ਚ ਹੋਰ ਬੰਦ ਕਰ ਦਿਓ, ਸਾਫ ਹੋ, ਇੱਕ ਮਿੰਟ, ਨਰੇਸ਼ ਆਕੜੀ, ਤੁਸੀਂ ਤੁਹਾਨੂੰ ਅਕਾਲ ਤਖਤ ਵੱਲੋਂ ਇਹ ਹੁਕਮ ਹੈਗਾ, ਅਕਾਲ ਤਖਤ ਵੱਲੋਂ ਨਿਰਦੇਸ਼ ਹੈਗਾ ਕਿ ਤੁਸੀਂ ਡੇਰਿਆਂ ਨਾਲ ਸੰਬੰਧ ਨਹੀਂ ਰੱਖੋ, ਆਖਰ ਤੁਸੀਂ ਇਹ ਗੱਲ ਆਪ ਕਹੀ ਹੈ। ਬਿਲਕੁਲ ਸਹੀ ਕਹੀ ਹੈ ਜੀ। ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਰੱਖੋਗੇ? ਨਹੀਂ, ਦੇਖੋ ਗੱਲ ਇਹ ਰਾਜਨੀਤਿਕ ਤੌਰ 'ਤੇ, ਮੈਂ ਪਹਿਲਾਂ ਵੀ ਮੇਰੀ ਗੱਲ ਤੁਸੀਂ ਅਧੂਰੀ ਛੱਡਤੀ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਭਾਏਮਾਨ ਹੈ ਉੱਥੇ ਕਿਸੇ ਅਕਾਲੀ ਦਲ ਦੇ ਲੀਡਰ ਨੂੰ ਜਾਣਾ ਵਰਜਿਤ ਨਹੀਂ ਗਾ, ਪਹਿਲੀ ਗੱਲ ਤਾਂ ਇਹ ਨੋਟ ਕਰ ਲਓ। ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦਾ ਪ੍ਰਚਾਰ ਹੋ ਰਿਹਾ ਹੈ, ਦੇਖੋ ਭਾਰਤੀ ਜਨਤਾ ਪਾਰਟੀ ਦੀ ਆਪਣੀ ਰਾਜਨੀਤਿਕ ਆਈਡੀਓਲੋਜੀ ਹੈ, ਸਪੋਰਟ ਕਰਦੇ ਕਿ ਨਹੀਂ ਕਰਦੇ, ਸਿੰਪਲ ਸਵਾਲ ਹੈ ਕੀਤੀ ਜੀ, ਉਹਦਾ ਬੀਜੇਪੀ ਦਾ ਉੱਥੇ ਜਾਣਾ ਡੇਰਾ ਬਿਆਸ, ਤੁਸੀਂ ਸਪੋਰਟ ਕਰਦੇ ਕਿ ਨਹੀਂ? ਨਹੀਂ, ਮੈਂ ਸਪੋਰਟ ਕਿਉਂ ਕਰਾਂ ਜੀ,
ਮੁੱਦਾ ਇਹ ਹੈ ਕਿ ਸ਼੍ਰੀ ਅਕਾਲ ਤੁਸੀਂ ਵਿਰੋਧ ਕਰਦੇ ਹੋ? ਨਹੀਂ ਵਿਰੋਧ ਕਰਦੇ ਹੋ ਨਾ, ਅਸੀਂ ਹੱਕ 'ਚ ਨਾ ਵਿਰੋਧ 'ਚ, ਅਸੀਂ ਤਾਂ ਆਪ ਪਾਰਟੀ ਨੇ ਫੈਸਲਾ ਕਰ ਲਿਆ ਕਿ ਡੇਰੇ ਤੇ ਨਹੀਂ ਜਾਣਾ। ਇੱਕ ਸਕਿੰਟ ਪਲੀਜ਼, ਇੱਕ ਸਕਿੰਟ, ਮੈਨੂੰ ਇਹ ਦੱਸੋ ਤੁਸੀਂ ਆਕੜੀ ਜੀ, ਫਿਰ ਆਪਾਂ ਫਿਰ ਗਰਮੀ ਹੋ ਜਾਂਦੀ ਹੈ, ਅਕਾਲ ਤਖਤ ਸਾਹਿਬ ਦੇ ਪਾਬੰਦ ਪਾਰਟੀ ਹੋ ਤੁਸੀਂ? ਨਹੀਂ, ਸਾਰੇ ਸਿੱਖਾਂ ਲਈ ਆ ਹੁਕਮਨਾਮਾ। ਨਹੀਂ ਨਹੀਂ, ਤੁਸੀਂ ਤਾਂ ਹੈਗੇ ਹੋ ਨਾ, ਸਿੱਖਾਂ ਨੂੰ ਛੱਡ ਦਿਓ, ਤੁਸੀਂ ਤਾਂ ਹੈਗੇ ਹੋ। ਜੋ ਇੱਕ ਮਿੰਟ ਯਾਰ, ਜੋ ਧੁੱਪ ਅਕਾਲ ਤਖਤ ਸਾਹਿਬ ਕਹਿੰਦੇ ਆ ਤੁਹਾਡੇ ਤੇ ਲਾਗੂ ਹੈ, ਬਿਲਕੁਲ ਲਾਗੂ, ਠੀਕ ਹੈ, ਤੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੇਬ ਚੋਂ ਕੱਢ ਕੇ ਪਰਚੀ ਦਿੰਦੇ ਹੋ? ਕੌਣ ਤੁਸੀਂ ਅਕਾਲ ਤਖਤ? ਅਕਾਲ ਤਖਤ ਨੂੰ ਤੁਸੀਂ ਦੱਸ ਦਿਓ ਕੀ ਕਰਨਾ। ਪਹਿਲੀ ਗੱਲ ਤਾਂ ਦੇਖੋ, ਸੌਦੇ ਦੇ ਸਾਧ ਨੂੰ ਮਾਫੀ ਕਿਹਨੇ ਦਵਾਈ? ਤੁਸੀਂ ਦਵਾਈ, ਉਹ ਜੀ ਕੇ ਬੋਲੀ ਜਾਂਦਾ ਕਿ ਅਸੀਂ ਅੱਗੇ ਡੇਰਿਆਂ 'ਚ ਵੜ ਕੇ ਆਪਦਾ ਗਵਾ ਲਿਆ ਤੇ ਹੁਣ ਫਿਰ ਡੇਰਿਆਂ 'ਚ ਵੜੀ ਜਾਂਦੇ ਆ। ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿੰਨੀ ਘਾਣ ਕੀਤੀ ਅਕਾਲੀ ਦਲ ਨੇ, ਕਿਸੇ ਸਿੱਖ ਨੇ ਨਹੀਂ ਕੀਤੀ। ਤੁਸੀਂ ਮਰਜ਼ੀ ਨਾਲ ਜਥੇਦਾਰ ਬਦਲਦੇ ਹੋ, ਮਰਜ਼ੀ ਨਾਲ ਜਥੇਦਾਰ ਲਾਉਂਦੇ ਹੋ, ਫਿਰ ਜਦੋਂ ਕੋ ਮਾੜਾ ਜਾਂਦਾ ਉਹਨੂੰ ਦਬਕਾਉਂਦੇ ਆ। ਮੈਂ ਮੀਟਿੰਗ ਅਟੈਂਡ ਕੀਤੀ ਹੈ ਜਿਹਦੇ ਚ ਮਜਬੂਰੀ ਤੋਂ ਕਰਨ ਪ੍ਰੈਜ਼ੀਡੈਂਟ ਜਥੇਦਾਰ ਨੇ ਕਿਹਾ ਵੀ ਪ੍ਰੈਜ਼ੀਡੈਂਟ ਜਥੇਦਾਰ ਨੇ ਕਿਹਾ ਕਿ ਮੇਰੇ ਤੇ ਪ੍ਰੈਸ਼ਰ ਹੁੰਦਾ ਜੀ ਖੁਦ। ਤੁਹਾਡਾ ਪੁਆਇੰਟ ਆ ਗਿਆ, ਮੈਂ ਉਸ ਸ਼ਾਮਲ ਸੀ। ਇੱਕ ਮਿੰਟ ਨਰਜੇ ਸਾਹਿਬ ਅਕੜੀ, ਮੇਰੇ ਸਵਾਲ ਦਾ ਜਵਾਬ, ਇਹ ਕਿਹੜੇ ਅਕਾਲ ਤਖਤ ਸਾਹਿਬ ਨੂੰ ਆਉਂਦੇ ਆ? ਸੁਨੀਲ ਜਾਖੜੇ ਗੱਲ ਕਹਿ ਰਿਹਾ ਕਿ ਜਿਹੜੇ ਉੱਥੇ ਬੇਅਦਬੀ ਤੇ ਗੋਲੀਕਾਂਡ ਦਾ ਮਾਮਲਾ ਹੈਗਾ, ਜਿਹਦੇ ਵਕੀਲ ਉੱਥੇ ਹੈਗੇ ਆ, ਉਹਦੀ ਫੀਸ ਵੀ ਅਕਾਲੀ ਦਲ ਭਰ ਰਿਹਾ, ਕਹਿੰਦਾ ਜਵਾਬ ਦੇ ਸਕਦੇ ਹੋ ਕੋਈ? ਕਿਵੇਂ ਜੀ? ਉਹਦੀ ਫੀਸ ਹੈ, ਵਕੀਲਾਂ ਦੀ ਫੀਸ ਹੈ ਜਿਹੜੀ ਅਕਾਲੀ ਦਲ ਭਰ ਰਿਹਾ, ਇਹਦਾ ਜਵਾਬ ਦਊਂਗੇ? ਕਿਸ ਬਾਰੇ? ਸੁਨੀਲ ਜਾਖੜ ਨੇ ਇਹ ਗੱਲ ਕਹੀ ਹੈ। ਨਹੀਂ, ਸੁਨੀਲ ਜਾਖੜ ਤਾਂ ਜੋ ਮਰਜ਼ੀ ਕਹਿ ਸਕਦਾ, ਕੈਪਟਨ ਅਮਰਿੰਦਰ ਸਿੰਘ ਜੋ ਮਰਜ਼ੀ, ਜਾਂ ਤਾਂ ਕੋਈ ਸਬੂਤ ਦਿਓ, ਪੱਖ ਰੱਖੋ ਸਾਹਮਣੇ, ਫਿਰ ਉਹਦਾ ਰਿਪਲਾਈ ਦੇਵਾਂਗੇ। ਇਹ ਕਿਸੇ ਦੇ ਆਖੇ ਖਾਏ ਮੈਂ ਉਹਦਾ ਰਿਪਲਾਈ ਕਿਵੇਂ ਦੇਵਾਂ? ਦੂਜੀ ਗੱਲ, ਜਿਹੜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕਾਂਗਰਸ ਤੋਂ ਇਹ ਸਰਟੀਫਿਕੇਟ ਲੈਣ ਦੀ ਬਿਲਕੁਲ ਲੋੜ ਨਹੀਂ ਕਿ ਅਸੀਂ ਸ਼੍ਰੀ ਅਕਾਲ ਤੱਕ ਸਾਨੂੰ ਸਮਰਪਿਤ ਹੈ, ਠੀਕ ਹੈ ਜੀ। ਦੂਜੀ ਗੱਲ, ਮੈਂ ਜਿਹੜੀ ਗੱਲ ਮੁੱਦਾ ਅੱਜ ਡੇਰਿਆਂ ਦਾ ਪ੍ਰਚਲਨ ਕਿਉਂ ਹੋ ਰਿਹਾ, ਇਹਦੇ 'ਚ ਇਕੱਲੇ ਰਾਜਨੀਤਿਕ ਲੋਕ ਨਹੀਂ ਨਹੀਂ ਸੁਣੋ ਹੁਣ ਕੌੜੀ ਗੱਲ ਲੱਗੂ, ਰਾਜਨੀਤਿਕ ਲੋਕਾਂ ਤੋਂ ਇਲਾਵਾ, ਰਾਜਨੀਤਿਕ ਲੋਕਾਂ ਤੋਂ ਇਲਾਵਾ ਤੁਹਾਡਾ ਵੀ ਰੋਲ ਹੈ। ਹਾਂ, ਸਾਡਾ ਰੋਲ ਹੈਗਾ, ਤੁਹਾਡਾ ਕੀ ਰੋਲ ਹੈ? ਦੱਸੋ, ਬੋਲੋ ਬੋਲੋ ਬੋਲੋ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਕੀ ਰੋਲ ਹੈ ਸਾਡਾ? ਦੱਸੋ, ਮਾਫ ਕਰਨਾ, ਇਹ ਡੇਰਿਆਂ ਦੇ ਸਥਾਪਿਤ ਹੋਣ ਦੇ ਵਿੱਚ ਬਹੁਤ ਵੱਡਾ ਰੋਲ ਪ੍ਰਿੰਟ ਮੀਡੀਆ ਨੇ ਸਥਾਪਿਤ ਕੀਤੇ ਆ ਤੇ ਲੀਡਰਾਂ ਦਾ, ਜਿਵੇਂ ਆਕੜੀ ਡੇਰੇ ਅਸੀਂ ਸਥਾਪਿਤ ਕੀਤੇ ਆ, ਅਸੀਂ ਸਥਾਪਿਤ ਕੀਤੇ ਆ ਡੇਰੇ, ਲੀਡਰਾਂ ਨੂੰ ਨਾਲ ਅਸੀਂ ਸਥਾਪਿਤ ਕੀਤੇ ਆ ਡੇਰੇ। ਤੁਸੀਂ ਸੈਕਸ਼ਨ ਦੱਸੋ, ਕਿਹੜੇ ਸੈਕਸ਼ਨ ਨੇ ਡੇਰਾ ਸਥਾਪਿਤ ਕੀਤਾ? ਜਿਹੜੇ ਜਵਾਬ ਦਿਓ, ਇਹ ਜਰਨਲਿਸਟ ਨਹੀਂ ਕਰ ਸਕਦੀ ਡਿਬੇਟ, ਮੇਰੀ ਗੱਲ ਸੁਣੋ ਕੇਪੀ ਜੀ, ਐ ਹਾਈਪਰ ਹੋ ਕੇ ਬੋਲੋ। ਨਹੀਂ ਨਹੀਂ, ਮੈਂ ਤੁਹਾਡੇ ਤੋਂ ਸਿੰਪਲ ਸਵਾਲ ਕਰ ਰਿਹਾ ਤੁਹਾਨੂੰ, ਤੁਸੀਂ ਸੈਕਸ਼ਨ ਦੱਸੋ ਕਿੰਨੇ ਡੇਰਾਵਾਦ ਨੂੰ ਪ੍ਰਮੋਟ ਕੀਤਾ? ਸੈਕਸ਼ਨ ਦੱਸੋ ਤੁਸੀਂ, ਡੇਰਾਵਾਦ ਨੂੰ ਪ੍ਰਮੋਟ ਕਰਨ ਵਾਲਾ ਮੀਡੀਆ ਦਾ ਕਿਹੜਾ ਸੈਕਸ਼ਨ ਹੈ? ਪੋਲੀਟੀਕਲ ਸੈਕਸ਼ਨ ਕਿਹੜਾ? ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਦਾ ਸੈਕਸ਼ਨ ਕਿਹੜਾ? ਜਿਹੜੀਆਂ ਹਿੰਦੂ ਜਥੇਬੰਦੀਆਂ ਉਹਨਾਂ ਦਾ ਸੈਕਸ਼ਨ ਕਿਹੜਾ? ਮੈਨੂੰ ਦੱਸੋ। ਲੁਧਿਆਣੇ ਜਾ ਕੇ ਉਹ ਸੰਤ ਰਾਮਪਾਲ ਸੰਤ ਹੈ ਕਿ ਨਹੀਂ? ਗੁਰੂ ਦਾ ਪ੍ਰਚਾਰ, ਮੈਨੂੰ ਸਿੰਪਲ ਜਿਹਾ ਜਵਾਬ ਦਿਓ ਆਕੜੀ ਸਾਹਿਬ, ਤੁਸੀਂ ਸਵਾਲ ਬੜੇ ਪੁੱਛਦੇ ਹੋ, ਜਵਾਬ ਕੋਈ ਨਹੀਂ ਦਿੰਦੇ ਤੁਸੀਂ। ਨਹੀਂ ਪਤਾ ਬੀਬੀ ਜਗੀਰ ਕੌਰ ਦਾ ਡੇਰਾ ਹੈ ਕਿ ਨਹੀਂ? ਦੱਸੋ ਮੈਨੂੰ ਜਵਾਬ ਦਿਓ। ਮੈਨੂੰ ਇਹ ਨਹੀਂ ਪਤਾ ਬੀਬੀ ਸਾਹਿਬ, ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ? ਜਵਾਬ ਤਾਂ ਲੈ ਲੈ, ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ, ਤੁਹਾਨੂੰ ਕਿਉਂ ਨਹੀਂ ਪਤਾ? ਮੈਨੂੰ ਜਵਾਬ ਲਓ ਨਾ, ਦੋ ਜਵਾਬ ਫਿਰ ਦਿੰਦੇ ਨੇ, ਜਵਾਬ ਦਿਓ। ਝੰਡੇ ਜਿਹੜੇ ਹੈ ਉਹ ਸੰਤ ਸੋਸ਼ਲ ਹੈ, ਉਹ ਸਮਾਜਿਕ ਕੰਮਾਂ ਕਾਰਾਂ ਚ ਉਹਨਾਂ ਦੀ ਆਪਣੀ ਲਾਈਫ ਲਾਈ ਹੋਈ ਹੈ, ਉਹਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸੰਤ ਦੀ ਪਰਿਭਾਸ਼ਾ ਕੀ ਹੈ? ਮੈਨੂੰ ਇਸ ਦਾ ਜਵਾਬ ਦੇ ਸਕਦੇ ਹੋ ਕਿ ਨਹੀਂ? ਸ਼੍ਰੋਮਣੀ ਅਕਾਲੀ ਦਲ ਕਿਹਦੇ ਵਾਸਤੇ ਬਣਾਉਂਦੇ ਆ ਬਾਈ ਜੀ? ਗੱਲ ਇਹ ਹੈ, ਜੇ ਕੋਈ ਸੰਤ ਸ਼੍ਰੋਮਣੀ ਅਕਾਲੀ ਦਲ ਤੋਂ ਹੋਣਾ, ਮੈਂ ਮਾਫ ਕਰਾਂਗਾ ਤੁਹਾਨੂੰ, ਵਾਪਸ ਨਹੀਂ ਸਕਦਾ, ਮੈਂ ਬ੍ਰੇਕ ਤੋਂ ਬਾਅਦ ਆਵਾਂਗਾ ਤੁਹਾਨੂੰ। ਅਸੀਂ ਸ਼ਬਦ ਗੁਰੂ ਦੀ ਗੱਲ ਕਰਦੇ ਹਾਂ, ਮੈਂ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਜਾਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ, ਇਹ ਡਿਬੇਟ ਜਾਰੀ ਰਹੇਗੀ। ਅਸੀਂ ਸਵਾਲ ਕਿਉਂ ਪੁੱਛ ਰਹੇ ਹਾਂ? ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਪੁੱਛ ਰਹੇ ਹਾਂ, ਵੋਟਾਂ ਲਈ ਡੇਰਿਆਂ 'ਤੇ ਟੇਕ ਰੱਖਣ ਦੀ ਮਜਬੂਰੀ ਕੇ ਡਾ ਢਿੱਲੋ। ਹਾਂਜੀ, ਸਵਾਲ ਇਹ ਹੈਗਾ, ਤੁਸੀਂ ਹੁਣ ਸੰਤ ਦੀ ਪਰਿਭਾਸ਼ਾ ਕੁਝ ਹੋਰ ਦੇ ਰਹੇ ਹੈਗੇ, ਇਹ ਸਾਰਾ ਕੁਝ ਸੰਤ ਬਾਬਾ ਭਾਈ ਇਸ ਕਰਕੇ ਸਿਆਸਤ ਦੇ ਵਿੱਚ ਆ ਗਿਆ ਸਾਰਾ ਕੁਝ, ਜਿਹਨੂੰ ਜੋ ਸੂਟ ਕਰਦਾ ਉਹ ਉਹਦੇ ਨਾਲ ਲਾ ਦਿੰਦਾ ਹੈ? ਦੇਖੋ, ਮੈਂ ਇੱਕ ਗੱਲ ਬੜੀ ਇਮਾਨਦਾਰੀ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਫਾਲ ਜਿੱਥੋਂ ਸ਼ੁਰੂ ਹੁੰਦਾ ਨਾ, ਜਦੋਂ ਇਹਨਾਂ ਨੇ ਸੰਤ ਸਮਾਜ ਬਣਾ ਦਿੱਤਾ, ਸੰਤ ਸਮਾਜ ਵਾਹਦ ਇੱਕ ਸਿੱਖ ਕਮਿਊਨਿਟੀ 'ਚ ਆ, ਹੋਰ ਹਿੰਦੂਆਂ ਵਿੱਚ ਕਿੱਥੇ ਹੈ ਸੰਤ ਸਮਾਜ, ਕ੍ਰਿਸਚਨ 'ਚ ਕਿੱਥੇ ਹੈ ਸੰਤ ਸਮਾਜ, ਮੁਸਲਮਾਨਾਂ 'ਚ ਕਿੱਥੇ ਹੈ ਸੰਤ ਸਮਾਜ, ਉਹ ਦੁਨੀਆ ਸਮਾਜ ਤਾਂ ਸੋਸ਼ਲ ਸਮਾਜ ਹੁੰਦਾ, ਲੋਕਾਂ ਦਾ ਸਮਾਜ ਹੁੰਦਾ, ਸੰਤਾਂ ਦਾ ਥੋੜ੍ਹਾ ਸਮਾਜ ਹੁੰਦਾ? ਕੈਸੀ ਮਿਸ ਨੋਮਰ ਆ, ਕੈਸੀ ਮਿਸ ਅੰਡਰਸਟੈਂਡਿੰਗ ਆ, ਕਿਸ ਤਰੀਕੇ ਨਾਲ ਲੋਕਾਂ ਦਾ ਬੁੱਧੂ ਬਣਾਇਆ ਜਾ ਰਿਹਾ ਸੰਤ ਸਮਾਜ, ਉਹ ਕਿਹੜਾ ਸੰਤ ਸਮਾਜ, ਕਿੱਥੇ ਗਿਆ ਸੰਤ ਸਮਾਜ? ਮਾਫ਼ ਕਰਨਾ, ਇੱਕ ਗੱਲ ਹੋਰ ਮੈਂ ਸਟੇਟਮੈਂਟ ਦੇਣ ਲੱਗਿਆ, ਆਨੈਸਟਲੀ ਸਪੀਕਿੰਗ
किसी नूं 500 वोट भी नहीं पवा सकते। जे पवा सकते होंगे पिछली वेर श्रोमणी बादल अकाली दल का आ हाल ना होंगे जो होया, माफ कर रहे मिसनोमर आ मिसअंडरसटैंडिंग आ, क्योंकि उन्होंने अपनी कमजोरी आ लीडर की, उन्होंने वीकनेस आ लोगों की जेडे इन लोगों को जाते हैं। माफ करना अपने एमएलए बना लेन देख लो पिछली इलेक्शन डेरे का जो कुड़म है डेरे का कुड़म है जो लखां करोड़ां श्रद्धालु हुंदे आ ते बहुत बड़ी तादाद च हुंदे आ, उहदा फर्क तां पैंदा, इन्फ्लुएंस उहनां दा पैंदा, पर असी खाली डेरियां जाके नहीं, असी मैन टू मैन हार्ट टू हार्ट कॉन्टैक्ट करती है साड़ी पार्टी, और डेरियां दे असी ना तो कोई विरोधी हाँ तो ना समर्थक हाँ, और जिथे करोड़ों लोग जाके श्रद्धा नाल मत्था टेकते हैं तो उत्थे जे कोई लीडर चलया जाता तो मैं समझदा वो कोई बुराई भी नहीं, यानी कि रीशफल हो गए तो डेरा सिरसा तो डेरा ब्यास वाल आ गए। नहीं नहीं असी तो मैनूं इस तरीके समझ जावे इस देश दे 130 करोड़ दे 30 करोड़ नागरिक चाहे वो डेरे दे आ चाहे बिना डेरे तो आ, असी उन्हां सारयां नूं अप्रोच कर रहे हैं और करना भी आ, वो इस देश दे नागरिक ने, जा जे कोई आतंकवादी गतिविधियां शामिल आ उन्हूं नहीं करते अप्रोच, जे कोई क्रिमिनल एक्टिविटीज शामिल आ उन्हूं नहीं करते, ਉਹਦੇ ਅਸੀਂ ਵਿਰੋਧੀ ਹਾਂ, ਬਾਕੀ ਸਭ ਨਾਲ ਅਸੀਂ ਕਰਦੇ ਹਾਂ। ਸ਼ਾਮਲ ਨੂੰ ਤੁਸੀਂ ਐਮਐਲਏ ਦੀ ਟਿਕਟ ਦੇ ਦਿੰਦੇ ਹੋ, ਕਾਂਗਰਸ ਬਿਲਕੁਲ ਨਹੀਂ, ਨਾ ਤੁਹਾਡੀ ਐਮਪੀ ਦਿੱਤੀ ਆ, ਉਹ ਜਿਹੜੀ ਆਈਪੀਐਸ ਕੁੜੀ ਹੈ ਜਿਹਦੇ ਤੇ ਇਲਜ਼ਾਮ ਲੱਗਾ ਸੀਗਾ ਤੇ 2000 ਕਰੋੜ ਰੁਪਏ ਦਾ ਤੁਸੀਂ ਉਹਨੂੰ ਟਿਕਟ ਦਿੱਤੀ ਹੈ। ਡਟ ਸੰਧੂ ਆਈਪੀਐਸ ਛੱਡ ਕੇ ਡਟ ਸੰਧੂ, ਮੈਂ ਪਹਿਲਾਂ ਵੀ ਸਵਾਲ ਕੀਤਾ ਸੀਗਾ ਹੁਣ ਫਿਰ ਦੁਬਾਰਾ ਕਰ ਰਹੇ ਹਾਂ, ਕਰੋ ਜੀ। ਕਾਂਗਰਸ ਦਾ ਇਹ ਪੱਕਾ ਫੈਸਲਾ ਹੁਣ ਕਿ ਡੇਰਿਆਂ ਵੱਲੋਂ ਮੂੰਹ ਨਹੀਂ ਕਰੇਗੀ ਜਿੱਦਣ ਮੈਂ ਪ੍ਰਧਾਨ ਬਣ ਗਿਆ ਨਾ, ਧਰਮਸੋਤ ਸਾਹਿਬ ਦਾ ਮੇਰਾ ਸਵਾਲ ਪੁੱਛੋ, ਧਰਮਸੋਤ ਸਾਹਿਬ ਦਾ ਤੁਸੀਂ ਬਿਆਨ ਸੁਣ ਰਹੇ ਸੀਗੇ, ਉਹ ਕਹਿੰਦੇ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਸਾਰਾ ਤੋਂ ਵੋਟਾਂ ਮੰਗਣੀਆਂ, ਕਿਉਂਕਿ ਸਾਡੇ ਉਹ ਹੈ ਨੀ ਸੁਖਬੀਰ ਵਾਲਾ ਕੰਮ, ਤੂੰ ਮੇਰੇ ਉਲਟ ਬੋਲਿਆ ਚੱਲ ਫਿਰ ਤੈਨੂੰ ਮੈਂ ਰਗੜ ਦੂੰਗਾ। ਗੱਲ ਸਿਰਫ ਇਹ ਹੈ ਕਿ ਕਾਂਗਰਸ ਪਾਰਟੀ ਆਲ ਪੋਲੀਟੀਕਲ ਪਾਰਟੀਜ਼ ਹੈਵ ਬੀਨ ਗੋਇੰਗ ਟੂ ਡੇਰਾਸ, ਇਹਦੇ 'ਚ ਝੂਠ ਹੋਊਗਾ ਜੇ ਅਸੀਂ ਡਿਨਾਈ ਕਰੀਏ, ਲੇਕਿਨ ਵੀ ਹੈਵ ਟੋਟਲੀ ਮੂਵਡ ਅਵੇ ਫਰੋਮ ਦਿਸ। ਨਹੀਂ ਕੱਲ ਤੁਸੀਂ ਇਹਨਾਂ ਨਾਲ ਕਹਿ ਦਿਓ ਵੀ ਸਾਡੀ ਪਾਰਟੀ ਦੇ ਵਿੱਚ ਸਾਰਿਆਂ ਨੂੰ ਖੋਲ੍ਹ ਲੈਗੀ, ਕੋਈ ਕਿਤੇ ਵੀ ਜਾ ਸਕਦਾ, ਅਸੀਂ ਨਹੀਂ ਜਾਣਾ। ਮੈਂ ਹੁਣੇ ਕਹਿ ਦੂੰਗਾ ਮੈਨੂੰ ਹੁਣ ਕੀ ਰੋਕ ਹੈ, ਤੁਹਾਡਾ ਡਰ ਹੈ, ਇਹਨਾਂ ਦਾ ਡਰ ਹੈ। ਜਿਹੜੀ ਚੀਜ਼ ਮੈਂ ਕਹਿ ਰਿਹਾ ਉਹ ਮੈਂ ਕਹਿ ਰਿਹਾ ਬਤੌਰ ਕਾਂਗਰਸ, ਯਾਨੀ ਕਿ ਪਾਰਟੀ ਦਾ ਫੈਸਲਾ ਡੇਰੇ ਤੇ ਨਹੀਂ ਜਾਇਆ ਜਾਊਗਾ, ਡੇਰਿਆਂ ਤੇ ਜਾਣ ਦੀ ਲੋੜ ਨਹੀਂ ਹੈ, ਡੇਰੇ ਤੇ ਨਹੀਂ ਜਾਾਂਗੇ, ਲੇਕਿਨ ਡੇਰੇ ਦੇ ਜਿਹੜੇ ਬੰਦੇ ਹੈਗੇ ਆ ਉਹਨਾਂ ਨੂੰ ਇੰਡੀਵਿਜੁਅਲ ਲੈਵਲ ਤੇ ਅਸੀਂ ਕੰਟੈਕਟ ਕਰਾਂਗੇ ਔਰ ਉਹਨਾਂ ਦੀਆਂ ਵੋਟਾਂ ਮੰਗਾਂਗੇ। ਮੈਂ ਡਾਕਟਰ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਦਾ, ਹੁਕਮ, ਨਕੋਦਰ ਦੇ ਚ ਲਾਸ਼ ਪਈ ਹੈ 4 ਸਾਲ ਤੋਂ 5 ਸਾਲ ਤੋਂ ਜੀ, ਅਕਾਲੀਆਂ ਤੋਂ ਤਾਂ ਚਕਾਈ ਹੋ ਗਈ, ਉਹ ਤਾਂ ਕਮਜ਼ੋਰ ਹੈਗੇ ਜੀ ਜੀ, ਉਹ ਬੇਈਮਾਨ ਵੀ ਆ ਕਮਜ਼ੋਰ ਵੀ ਆ ਇਸ ਇਸ਼ੂ ਦੇ ਜੀ ਜੀ, ਤੁਸੀਂ ਇਸ ਗੱਲ ਦੀ ਅਮਰਿੰਦਰ ਸਿੰਘ ਨੂੰ ਅਪੀਲ ਕਰੋ ਵੀ ਉਹ ਲਾਸ਼ ਨੂੰ ਚੱਕ ਕੇ ਸਿੱਟਣ ਕਿਸੇ ਖੂਹ, ਜੇ ਹਾਈ ਕੋਰਟ ਨਹੀਂ ਚੱਕ ਸਕਿਆ ਜੀ ਅਮਰਿੰਦਰ ਕੋ ਚੱਕ ਦੇਵੇ, ਕਿਉਂ ਨਹੀਂ ਚੱਕ ਚੱਕਿਆ, ਹਾਈ ਕੋਰਟ ਨੇ ਕਹਿਤਾ ਨਹੀਂ ਪਈ ਰਹਿਣ ਦਿਓ, ਉਹ ਤਾਂ ਕੇਸ ਲੜਿਆ, ਇਹ ਕੇਸ ਤਾਂ ਅਦਾਲਤ, ਕੇਸ ਅਦਾਲਤ ਨੇ ਫੈਸਲਾ ਕੀਤਾ ਵੀ ਕੀ ਪਤਾ ਉੱਠ ਖੜੇ, ਮੈਨੂੰ ਲੱਗਦਾ ਸਾਨੂੰ ਇਸ ਗੱਲ ਤੋਂ ਗ੍ਰੇ ਕਰਨਾ ਚਾਹੀਦਾ ਕਿ ਲਾਸ਼ ਛੱਡ ਦੋ, ਇਹ ਤਾਂ ਜਜਮੈਂਟ ਹੋਈ, ਜੋ ਰਸਮਾਂ ਹੈਗੀਆਂ ਉਹਨਾਂ ਕੋਲ ਕੇਸ ਨਹੀਂ ਹੈਗੇ, ਤੁਸੀਂ ਇਹ ਕਿਹੜੀ ਰਸਮ ਨਹੀਂ, ਤੁਸੀਂ ਹਾਈ ਕੋਰਟ ਨੂੰ ਲਾਲ ਮਾਰ ਰਹੇ ਹੋ, ਮੈਂ ਹਾਈ ਕੋਰਟ ਨੂੰ ਲਾਲ ਮਾਰ ਰਿਹਾ ਹਾਂ, ਮੈਂ ਤੁਰ ਲਾਲ ਮਾਰ ਰਿਹਾ ਹਾਂ, ਮਾਨਦਾਰੀ ਕਿੱਥੇ ਹੈ, ਮੂਵੀ ਦੱਸੋ ਮਾਨਦਾਰੀ ਕਿੱਥੇ ਹੈ, ਮੈਂ ਉਹੀ ਕਹਿ ਰਿਹਾ ਹਾਂ, ਅਕਾਲੀਆਂ ਨੂੰ ਬੇਈਮਾਨ ਕਹਿੰਦੇ ਹੋ, ਹਾਈ ਕੋਰਟ ਨੂੰ ਤੁਸੀਂ ਤਾਨੇ ਦੇ ਰਹੇ ਹੋ, ਅਦਾਲਤ ਮਾਨਦਾਰੀ ਹੈ ਕਿੱਥੇ, ਦੱਸ ਦਿਓ ਨਾ ਫਿਰ ਕੋਈ ਅਦਾਲਤ ਲਾ ਰਿਹਾ, ਮੇਰੀ ਇੱਕੋ ਹੀ ਅਪੀਲ ਹੈ, ਜੋ ਵੀ ਸਰੋਤੇ ਦੇਖ ਰਹੇ ਆ, ਜੋ ਵੀ ਇਸ ਚੈਨਲ ਨੂੰ ਫੋਲੋ ਕਰਦੇ ਆ ਪੰਜਾਬ ਦੇ ਜਾਂ ਪੂਰੇ ਦੇਸ਼ ਦੇ ਵਸਨੀਕ ਜਿਹੜੇ ਮੇਰੇ ਨੌਜਵਾਨ ਸਾਥੀ ਨੇ, ਮੈਂ ਇਹ ਕਹਿਣਾ ਚਾਹੁੰਦਾ ਡੇਰਾਵਾਦ ਤੋਂ ਉੱਪਰ ਉੱਠ ਕੇ ਅੱਜ ਦੇ ਇਸ਼ੂਜ਼ ਦੇਖੋ, ਤੁਸੀਂ ਇਹ ਦੇਖੋ ਕਿ ਇੱਕ ਪ੍ਰਧਾਨ ਮੰਤਰੀ ਜਿਹੜਾ 4 ਸਾਲ 5 ਸਾਲ ਪਹਿਲਾਂ ਇਹ ਕਹਿ ਕੇ ਆਇਆ ਸੀ ਕਿ ਮੈਂ 2 ਕਰੋੜ ਨੌਕਰੀਆਂ ਹਰ ਸਾਲ ਦਊਂਗਾ,
ਮੈਂ 15 ਲੱਖ ਖਾਤੇ ਚ ਪਵਾ ਦੂੰਗਾ। ਨਹੀਂ ਨਹੀਂ ਮੇਰੀ ਗੱਲ ਸੁਣ ਲਓ, ਅੱਜ ਉਸ ਦਾ ਜਵਾਬ ਲਓ, ਉਹਦਾ ਜਵਾਬ ਲਓ, ਕੱਲਾ ਚੌਕੀਦਾਰ ਚੌਕੀਦਾਰ ਅੱਜ ਦੀ ਇਹਨਾਂ ਕੋਲ ਡੇਰੇ ਤੇ ਕਹਿਣ ਨੂੰ ਕੋਈ ਗੱਲ ਨਹੀਂ, ਅਮੀਰਾਂ ਦੇ ਹੁੰਦੇ ਇਦਾਂ ਦੇ ਤੁਸੀਂ ਜੋ ਮਰਜ਼ੀ ਬੋਲੋ, ਜੋ ਚੌਕੀਦਾਰ ਚੌਕੀਦਾਰ ਅਮੀਰਾਂ ਦੇ ਹੁੰਦੇ, ਚੌਕੀਦਾਰ ਕਹਣਾ ਮਾੜੀ ਗੱਲ ਨਹੀਂ, ਚੌਕੀਦਾਰ ਦਾ ਜੋਕਿੰਗ ਕਰਨਾ ਮਾੜੀ ਗੱਲ ਹੈ, ਚੌਕੀਦਾਰ ਕਹਣਾ ਕੋਈ ਮਾੜੀ ਗੱਲ ਨਹੀਂ। ਭੱਜ ਚੁੱਕੇ ਇੱਥੋਂ, ਇੰਨੇ ਬੰਦਿਆਂ ਨੂੰ ਇਹ ਭਜਾ ਚੁੱਕਿਆ, ਉਹਨਾਂ ਦੇ ਚੌਕੀਦਾਰ ਇਹ, ਗਰੀਬਾਂ ਦੇ ਚੌਕੀਦਾਰ ਨਹੀਂ, ਗਰੀਬ ਆਪਦਾ ਚੌਕੀਦਾਰ, ਆਪਦਾ ਪ੍ਰਚਾਰ ਕਰਨ ਲੱਗ ਗਏ, ਚੌਕੀਦਾਰ ਅਮੀਰਾਂ ਦੇ ਹੈ। ਇਹਨਾਂ ਨੂੰ ਪੁੱਛੋ ਨੌਕਰੀਆਂ ਕਿੱਥੇ ਨੇ, ਕਿੱਥੇ ਸਵਾਮੀਨਾਥਨ ਰਿਪੋਰਟ, ਕਿਸਾਨ ਕਿਉਂ ਖੁਦਕੁਸ਼ੀ ਕਰ ਰਿਹਾ, ਡੇਰਿਆਂ ਚ ਮਰਜ਼ੀ ਸਵਾਮੀਨਾਥਨ ਰਿਪੋਰਟ ਗੱਲ ਕਰ ਰਹੇ ਆ, ਪੰਜਾਬ ਗਰੀ ਪਾਰਟੀ ਰਹੀ ਨਹੀਂ, ਦਿੱਲੀ ਚ ਖੇਰੂ ਖੇਰੂ ਹੋ ਗਈ, ਕਿਹੜੀਆਂ ਗੱਲਾਂ ਕਰ ਰਹੇ ਹੋ, ਲੋਕ ਦੇਖ ਰਹੇ ਆ, ਮੈਂ ਚੰਗਾ ਕੰਮ ਕਰ ਰਿਹਾ, ਲੋਕਾਂ ਨੂੰ ਪਸੰਦ ਆ ਰਿਹਾ, ਸਮਾਪਤ ਕਰਨ ਲੱਗਾ। ਇਹ ਡੇਰਿਆਂ ਤੇ ਸਿਆਸਤ ਨਾ ਜਾਵੇ, ਡੇਰਿਆਂ ਤੇ ਮੱਥੇ ਨਾ ਰਗੜੇ ਸਿਆਸਤ, ਡੇਰਿਆਂ ਤੇ ਜਿਹੜੀ ਜਿਹਦੀ ਆਸਥਾ ਹੈਗੀ ਹੈ, ਜਿਵੇਂ ਜੋ ਕੋਈ ਜਾਂਦਾ ਹੈਗਾ, ਉਸ ਸਭ ਦੇ ਵਿਚਾਲੇ ਇਹ ਵੋਟਾਂ ਵਾਲਾ ਵਰਤਾਰਾ ਕਿਉਂ ਆਉਂਦਾ, ਮੇਰਾ ਸਵਾਲ ਫਿਰ ਉੱਥੇ ਹੈ, ਇੱਥੇ ਮੈਂ ਰੋਕਣਾ ਚਾਹੁੰਦਾ। ਸੋ ਲੋਕਾਂ ਨੂੰ ਮਿਸਗਾਈਡ ਕੀਤਾ ਜਾਂਦਾ, ਲੋਕਾਂ ਦੇ ਇਮੋਸ਼ਨਸ ਨੂੰ ਐਕਸਪਲੋਇਟ ਕੀਤਾ ਜਾਂਦਾ, ਰੈਸ਼ਨੈਲਿਟੀ ਨੂੰ ਡਬ ਕੀਤਾ ਜਾਂਦਾ, ਜਿਸ ਤਰ੍ਹਾਂ ਉਹ ਪ੍ਰੋਫੈਸਰ ਮਾਰਤਾ ਵਿਚਾਰਾ ਬੰਦੋਲਕਰ ਕੀ ਸੀਗਾ, ਇਸ ਕਿਸਮ ਦੇ ਰੈਸ਼ਨਲਿਸਟ ਜਿਹੜੇ ਲੋਕ ਆ, ਜਿਹੜੇ ਇੰਡੀਅਨ ਕੰਸਟੀਟਿਊਸ਼ਨ 'ਚ ਪਰਮਿਸ਼ਨ ਆ ਰੈਸ਼ਨਲਿਜ਼ਮ ਦੀ, ਉਹਦੇ ਵਿੱਚ ਡਾਕਟਰਿਜ਼ਮ ਨਹੀਂ ਅਲਾਊਡ ਹੈਗਾ, ਜਿਸ ਕਿਸਮ ਦੀ ਪ੍ਰਥਾ ਤੁਸੀਂ ਪੰਜਾਬ ਦੇ ਵਿੱਚ ਚਲਾ ਦਿੱਤੀ ਆ। ਸਾਰੇ ਡੇਰੇ ਤਾਂ ਨਹੀਂ ਮਾੜੇ, ਸਾਰੇ ਡੇਰੇ ਮਾਰੇ, ਸਾਰੇ ਡੇਰੇ ਮਾਰੇ, 99% ਸਾਰੇ ਡੇਰੇ ਮਾਰੇ, ਕਿਸੇ ਡੇਰੇ ਨੇ ਚੰਗਾ ਸਕੂਲ ਖੋਲਿਆ ਹੋਵੇ, ਕਿਸੇ ਡੇਰੇ ਨੇ ਚੰਗੀ ਡਿਸਪੈਂਸਰੀ ਖੋਲੀ ਹੋਵੇ, ਕਿਸੇ ਡੇਰੇ ਨੇ ਚੰਗਾ ਕਾਲਜ ਖੋਲਿਆ ਹੋਵੇ, ਕੋਈ ਚੰਗਾ ਐਜੂਕੇਸ਼ਨ ਹਸਪਤਾਲ ਹੈ ਉੱਥੇ ਖੁੱਲੇ ਹੋਏ ਆ, ਤੁਸੀਂ ਸਾਰੇ ਦੇਖੋ ਜਾ ਕੇ, ਉਹ ਸਾਰੇ ਐਕਸਪਲੋਇਟ ਕਰ ਰਹੇ ਉੱਥੇ ਹਸਪੀਟਲ 'ਚ ਲੋਕਾਂ ਨੂੰ, ਮਰੀਜ਼ਾਂ ਨੂੰ, ਆਈ ਨੋ ਇਟ, ਸਾਰਿਆਂ ਤੇ ਉਂਗਲ ਚੱਕਦੇ, ਸਾਰਿਆਂ ਤੇ ਮੈਂ ਉਂਗਲ ਚੱਕਦਾ, ਲੜਾਈ ਤਾਂ 65 'ਚ ਵੀ ਹੋਈ ਸੀ, 71 'ਚ ਵੀ ਹੋਈ ਸੀ, ਇਹ ਇੱਕ 에ਅਰ ਸਟ੍ਰਾਈਕ ਕਰਕੇ ਫੌਜੀਆਂ ਦੀ ਫੋਟੋ ਪਿੱਛੇ ਲਾ ਕੇ, ਬਹੁਤ ਧੰਨਵਾਦ। ਇਹ ਡੇਰੇ ਤੇ ਵੋਟਾਂ ਮੰਗਣ ਦਾ ਰੁਝਾਨ ਆ ਜਿਹੜਾ ਉਹ ਰੁਕ ਨਹੀਂ ਸਕਦਾ ਗਾ, ਜਿਸ ਤਰੀਕੇ ਨਾਲ ਇਸ ਪੈਨਲ ਦੇ ਵਿੱਚ ਡਿਸਕਸ਼ਨ ਹੋਈ ਆ, ਲੱਗਦਾ ਨਹੀਂ ਕਿ ਡੇਰਿਆਂ ਤੇ ਸਿਆਸਤ ਦਾ ਜਾਣਾ ਰੁਕੇਗਾ। ਸਵਾਲ ਇੱਥੇ ਆ ਕਿ ਅਸੀਂ ਨਹੀਂ ਛੱਡ ਸਕਦੇ ਗੇ, ਸਵਾਲ ਬਹੁਤ ਸਾਰੇ ਹੈਗੇ ਆ, ਸਾਰੇ ਡੇਰੇ ਚੰਗੇ ਹੈ ਜਾਂ ਮਾੜੇ ਨਹੀਂ ਹੈਗੇ ਗੇ, ਇਸ ਦਾ ਸਰਟੀਫਿਕੇਟ ਕੌਣ ਦੇਵੇਗਾ, ਸਵਾਲ ਇਹ ਵੀ ਹੈਗਾ। ਪਰ ਜੇ ਡੇਰਾਵਾਦ ਪਣਪ ਰਿਹਾ ਹੈਗਾ, ਡੇਰਾਵਾਦ ਪੈਦਾ ਹੋ ਰਿਹਾ, ਉਸ ਲਈ ਜ਼ਿੰਮੇਵਾਰ ਕੌਣ ਹੈਗੇ ਆ, ਅਤੇ ਉਸ ਜ਼ਿੰਮੇਵਾਰੀ ਤੋਂ ਬਾਅਦ ਕਿ ਵੋਟਾਂ ਮੰਗਣ ਲਈ ਡੇਰੇ ਜਾਣਾ ਜ਼ਰੂਰੀ ਹੈਗਾ, ਸਵਾਲ ਇੱਥੇ ਆ ਕੇ ਰੁਕਦਾ ਹੈਗਾ। ਜਿਹੜਾ ਇਸ ਪੈਨਲ ਦੇ ਵਿੱਚ ਇੱਕ ਚਰਚਾ ਇਹ ਆਈ ਹੈਗੀ ਆ ਕਿ ਇਹ ਇਸ਼ੂ ਡਿਸਕਸ ਕਰਨ ਵਾਲੇ ਨਹੀਂ ਹੈਗੇ, ਕਿ ਇਸ਼ੂ ਡਿਸਕਸ ਕਰਨੇ ਚਾਹੀਦੇ ਆ, ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰੀ ਦਾ, ਅਤੇ ਭੁੱਖਮਰੀ ਦਾ, ਗਰੀਬੀ ਦਾ, ਇਹੋ ਜਿਹੇ ਇਸ਼ੂ ਡਿਸਕਸ ਕਰਨੇ ਚਾਹੀਦੇ ਹੈਗੇ। ਪਰ ਜੇ ਮੀਡੀਆ ਇਹਨਾਂ ਮੁੱਦਿਆਂ 'ਤੇ ਡਿਸਕਸ਼ਨ ਨਾ ਕਰੇ ਤਾਂ ਤੁਹਾਡੀਆਂ ਸਾਡੀਆਂ ਅੱਖਾਂ ਕਿਵੇਂ ਖੁੱਲ੍ਹਣਗੀਆਂ, ਸਾਨੂੰ ਪਤਾ ਕਿਵੇਂ ਲੱਗੂਗਾ ਕਿ ਡੇਰਿਆਂ 'ਤੇ ਡੋਰੇ ਕਿਉਂ ਪਾਏ ਜਾਂਦੇ ਆ, ਅਤੇ ਇਸ ਸਭ ਦੇ ਪਿੱਛੇ ਸਿਆਸਤ ਨੂੰ ਚਾਹੀਦਾ ਕੀ ਹੈਗਾ। ਡੇਰਿਆਂ 'ਤੇ ਡੋਰਿਆਂ ਦੀ ਸਿਆਸਤ ਇਕੱਲੀ ਵੋਟਾਂ ਦੀ ਨਹੀਂ ਹੈਗੀ, ਇਸ ਪਿੱਛੇ ਕੋਈ ਡੀਲ ਵੀ ਹੋ ਸਕਦੀ ਹੈ, ਇਸ ਨੂੰ ਸਮਝਣ ਦੀ ਜ਼ਰੂਰਤ ਹੈਗੀ ਆ। ਜੇ ਤੁਸੀਂ ਸਮਝ ਜਾਓਗੇ ਤਾਂ ਫਿਰ ਸਾਡਾ ਵੀ ਮਕਸਦ ਪੂਰਾ ਹੋ ਜਾਵੇਗਾ। ਜਿਹੜਾ ਇੱਕ ਸਵਾਲ ਮੀਡੀਆ 'ਤੇ ਵੀ ਉੱਠਿਆ ਕਿ ਡੇਰਿਆਂ ਨੂੰ ਇਹਨੇ ਪ੍ਰਮੋਟ ਕੀਤਾ ਹੈਗਾ, ਮੈਂ ਇਹ ਗੱਲ ਇਮਾਨਦਾਰੀ ਨਾਲ ਸਵੀਕਾਰ ਕਰਦਾ, ਕੋਈ ਸੈਕਸ਼ਨ ਹੈਗਾ ਜਿਨ੍ਹਾਂ ਡੇਰਿਆਂ ਨੂੰ ਪ੍ਰਮੋਟ ਕੀਤਾ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਧੰਨਵਾਦ।